जस पंजाबी देखते हुए सारे दर्शकों नू मेरे वालों प्यार भरी सत श्री अकाल तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिआं नू इस प्रोग्राम दे विच एक बारी फिर स्वागत करदी आं भावें सिर्फ मसीह जून दा महीना आन लगा है पंजाब दे विच ये लगता है कि ऑलरेडी अगले साल पॉलिटिक्स ते इलेक्शन दा सीजन शुरू हो चुका है ऑफकोर्स काफ़ी यू नो कुछ हैडलाइनस तुहाडे नाल डिस्कस करांगे जो अज दा मेन मुद्दा है उहदे भी गल करांगे बट मैं कुछ तुहाडे लई खबरां जो बहुत इंपॉर्टेंट हैगियां उस तो पहले तुहानू रियली क्विकली दसना चाहुंदी हां जिथे इस चैनल ते वख वख मीडिया ते ग्लोबल मीडिया ते पिछले दो हफ्तों तो तुहानू इजराइल ते पैलेस्टाइन कॉन्फ्लिक्ट बारे खबरां सुनन नू मिल रही हैं अज सानू बहुत खुशी हो रही है ये रिपोर्ट करते हुए कि एक सीज़ फायर एक रुकावट अग्री की गई है दोनों साइड्स वालों कि एट द वेरी लीस्ट जो बॉम्बिंग हैगी जो रॉकेट फायर जो वक्ख वक्ख वड्डे लैवल दी अहिंसा वेखन नू मिल रही सी एटलीस्ट वो चीज़ ते रुकावट इस वेले की जाऊगी सो दिस इज़ अ गुड थिंग एक वधिया स्टैप हैगा स्टैप इन द राइट डायरेक्शन एटलीस्ट कि दोनों साइड्स दे विच इजिप्ट एक बहुत वड्डा रोल प्ले कर रहा है एक मीडिएटर दे तौर ते ते जो बाइडन प्रेजिडेंट यूनाइटेड स्टेट्स से उन्होंने भी बहुत एक मैं कहांगी फोर्सफुल स्टर्न कॉल की नेतन्याहू प्राइम मिनिस्टर नेतन्याहू इजराइल के जो लीडर हैं उन्होंने नाल कि इस चीज़ से तुम एकदम रुकावट पाओ सो जिथे नहीं जाना जा रही सी सिविलियंस की बच्चों की एटलीस्ट उस चीज़ से तो टेंपरेरी रुकावट आऊगी वंस अगैन एक 11 दिन एक कॉन्फ्लिक्ट लगातार चल रही थी लास्ट टाइम जदों एक कॉन्फ्लिक्ट इस तरह इन्ने वे लैवल से वेखन मिली सी 2014 दे विच उस वेले 2 महीने इस तरह बॉम्बिंग ते वायलेंस लगातार चल रहा सी सो वंस अगैन ए एक राइट डायरेक्शन दे विच ए स्टेप ते ए वधिया खबर तुहाडे नाल शेयर करन दा मौका मिलिया सो glad about that but coming back to India India दे विच की चीज राजनीति दे नाल नहीं जुड़ी हुई की चीज़ दे विच राजनीति दा कोई ना कोई मतलब तुसी कह लो मिलावट नहीं हैगी कोई फायदा नहीं है राइट बट ऑफकोर्स जिथे राजनीति दा फायदे दी गल आंदी है पॉलिटिशियन दी फायदे दी गल आंदी है उत्थे वक्ख वक्ख कम्यूनिटीज़ नू भी कदी कवार कुछ फायदेमंद यू नो रिटर्न्स मिलते हैं राइट सो जिथे पंजाब पॉलिटिक्स की गल शुरू होंदी है तो लगता है कि जोर शोर दे नाल ए राजनीतिक परी फिर शुरू हो रही है बट कि पंजाब दी राजनीति एक सुनहरा मौका लैके आई है दलित कम्युनिटी लई या फिर उन्होंने मतलब सेम एम्प्टी प्रोमिसिज जिस तरह पॉलिटिशियंस अक्सर बना के जाते हैं वो ही एक बारी फिर वेखन नू मिलेंगे मैं गल कर रही हूँ जो वड्डी खबर अज तुसी शायद सुनी होनी है कि एक पासे बीजेपी पार्टी दूजे पासे सुखबीर बादल दा बयान दलित कम्युनिटी नू लैके सुखबीर बादल जी ने कहा कि अगर तुसी सानू पावर च लाओगे तो दलित कम्युनिटी विचों डेप्यूटी सीएम आपां बनावांगे तो दूजे पासे बीजेपी ने कहा ऑलदो ये हले पूरी तरह कन्फर्म नहीं हैगी गल कि अगर बीजेपी पार्टी पावर च आंदी है पंजाब दे विच ते ओ दलित कम्युनिटी विचों सीएम बनाएंगे ते तीजे पासे कैप्टन जी ने अपना बयान दिता है कि झूठे वादे है तुसी इना दी गल ते ना कोई गौर करो कि किसी ने कुछ करना है इस कम्युनिटी लिए तो वो मैं करांगा तो इन सारी चीज़ों अज मैं तुहाडे नाल डिस्कशन करना चाहती हूँ लाइव तुहाडे नाल जुड़े हैं तो मैनू बहुत खुशी हो रही है कि साढ़े गैसट पंजाब तो सानू ज्वाइन कर रहे हैं इस विषय पर थोड़ा जो होर चानन पाने लई सो सब तो पहले तो मैं गैस नू स्वागत करना चाहवांगी ज्वाइनिंग अस फ्रॉम पंजाब मैं वेलकम कर दी हाँ मन्ने पर मन्ने पत्रकार राकेश शांति दूत जी सब तो पहले राकेश जी तुहाडा प्रोग्राम दे विच स्वागत सत श्री अकाल गुड टू हैव यू राकेश जी बहुत वधिया लग्गिया कि तुसी साडे नाल जुड़े मैं व्यूअर्स नूं दस्सना चाहुंदी हाँ कि तुसी वक्ख वक्ख वड्डे पब्लिशिंग हाउसिस मीडिया हाउसिस दे नाल जुड़े हुए भावें दैनिक जागरण होए बीबीसी इंडिया या दूरदर्शन तुहाडी रिपोर्टिंग लगातार वेखन नूं सुनन नूं मिलदी है बट यू नो जदों पंजाब दे भावें ओ राजनीतिक या समाजिक तौर ते स्थिति दी गल आंदी है तुहाडे बड़े सुलझे हुए विचार हैं इस करके
ਕਿ ਆਮ ਸੋ ਗਲੈਡ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਸਾਡੇ ਨਾਲ ਜੁੜੇ ਹੋ। ਮੈਂ ਵਿਊਅਰਸ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਇੱਕ ਵਾਰੀ ਫਿਰ ਲਾਈਵ ਪ੍ਰੋਗਰਾਮ ਹੈ, ਤੁਸੀਂ ਵੀ ਕਾਲ ਕਰਕੇ ਸਾਡੇ ਨਾਲ ਜੁੜ ਸਕਦੇ ਹੋ, ਰਾਕੇਸ਼ ਜੀ ਨਾਲ ਡਾਇਰੈਕਟਲੀ ਗੱਲ ਕਰ ਸਕਦੇ ਹੋ। ਰਾਕੇਸ਼ ਜੀ, ਸਭ ਤੋਂ ਪਹਿਲੇ ਤਾਂ ਯੂ ਨੋ ਕੋਈ ਵੀ ਚੀਜ਼ ਪੰਜਾਬ ਦੇ ਨਾਲ ਜੁੜੀ ਹੋਈ, ਰਾਜਨੀਤੀ ਦੇ ਨਾਲ ਜੁੜੀ ਹੋਈ, ਅੱਜ ਦੀ ਡੇਟ ਦੇ ਵਿੱਚ ਕਿਸਾਨ ਅੰਦੋਲਨ ਤੋਂ ਹਟ ਕੇ ਨਹੀਂ ਆ। ਲੇਕਿਨ ਜੋ ਇਹ ਕਿਸਾਨ ਅੰਦੋਲਨ ਹੈ, ਇਹਨੇ ਇੱਕ ਯੂਨੀਕ ਜਿਹੀ ਸਿਚੁਏਸ਼ਨ, ਇੱਕ ਵੱਖਰੀ ਸਥਿਤੀ ਕ੍ਰੀਏਟ ਕਰਤੀ ਹੈ ਪੰਜਾਬ ਦੀ ਰਾਜਨੀਤਿਕ ਮੈਂ ਕਹਾਂਗੀ ਅਰੀਨਾ ਦੇ ਵਿੱਚ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਸ਼ਿੰਤਾ ਜੀ, ਪਹਿਲਾਂ ਤੇ ਮੈਂ ਤੁਹਾਨੂੰ ਇਸ ਜਸਟ ਦੀ ਬਾਈ ਦੇਣਾ ਚਾਹੁੰਦਾ ਕਿ ਤੁਸੀਂ ਲਗਾਤਾਰ ਜਿਹੜਾ ਪੰਜਾਬ ਦੀ ਕਦੀ ਕਦੀ ਮੈਨੂੰ ਇਹ ਵੀ ਲੱਗਦਾ ਹੈ ਕਿ ਨੇ ਸਭ 'ਚ ਬੈਠੇ ਨੇ, ਅਮਰੀਕਾ 'ਚ ਬੈਠੇ ਨੇ, ਉਹ ਪੰਜਾਬ ਨਾਲੋਂ, ਪੰਜਾਬ 'ਚ ਰਹਿਣ ਵਾਲੇ ਨਾਲੋਂ ਜਿਹੜੀ ਆ ਉਹ ਪੰਜਾਬ ਦੀ ਕਰ ਰਹੇ ਹੈ। ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਕਿਸਾਨ ਅੰਦੋਲਨ 'ਚ ਵੀ ਜਿਹੜਾ ਐਨ ਆਰ ਆਈ ਵੀਰਾਂ ਨੇ ਐਕਟਿਵ ਪਾਰਟੀਸਪੇਸ਼ਨ ਕੀਤੀ ਹੈ ਆਪਣੀ ਪੰਜਾਬ ਦੀ ਜਿਹੜੀ ਧਰਤੀ, ਆਪਣੀ ਜਿਹੜੀ ਉਹਨਾਂ ਦੀ ਜਨਮ ਭੂਮ ਹੈਗੀ ਹੈ। ਸੋ ਤੁਸੀਂ ਕਿਹਾ ਵੀ ਤੁਸੀਂ ਕਿਸਾਨ ਅੰਦੋਲਨ ਨੂੰ ਆਪਾਂ ਕਿਵੇਂ ਵੇਖਦੇ, ਇਹ ਜਿਹੜਾ ਇਸ ਵੇਲੇ ਕਿਸਾਨ ਅੰਦੋਲਨ ਚੱਲ ਰਿਹਾ, ਇਹ ਆਪਣੇ ਆਪ ਪਹਿਲੀ ਤੇ ਗੱਲ ਮੈਂ ਕਹਿਣਾ ਚਾਹੂੰਗਾ ਕਿ ਕਿਸਾਨ ਅੰਦੋਲਨ ਸ਼ਾਇਦ ਦੁਨੀਆ ਦੇ ਇਤਿਹਾਸ ਦੇ ਵਿੱਚ ਇੱਕ ਐਸਾ ਵਿਰਲਾ ਜਿਹੜੀ ਐਜੂਟੇਸ਼ਨ, ਜਿਹੜੀ ਆਪਣੇ ਹੱਕਾਂ ਲਈ ਜਿਹੜੀ ਐਜੂਟੇਸ਼ਨ ਬਣ ਕੇ ਉਭਰਿਆ, ਸ਼ਾਇਦ ਇਹ ਆਪਣੇ ਆਪ 'ਚ ਇੱਕ ਵਿਰਲਾ ਹੀ ਉਦਾਹਰਣ ਖੜਾ ਹੋਇਆ ਪੂਰੇ ਮੁਲਕ ਦੁਨੀਆ ਦੇ ਵਿੱਚ। ਔਰ ਇਸ ਕਿਸਾਨ ਅੰਦੋਲਨ ਨੇ ਖਾਸ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਇਹਨੂੰ ਰਾਜਨੀਤਿਕ ਜਿਹੜਾ ਵੈਕਿਊਮ, ਇਹ ਜਿਹੜੀਆਂ ਨਵੀਆਂ ਸਰਬੰਦੀਆਂ ਦੀ ਸਥਿਤੀ ਬਣ ਰਹੀ ਹੈ ਰਾਜਨੀਤਿਕ ਸਰਬੰਦੀਆਂ ਦੀ, ਇਹਨੇ ਇੱਕ ਚੀਜ਼ ਹੋਰ ਧਿਆਨ ਗੋਚਰੇ ਕੀਤੀ ਹੈ ਬਈ ਇਹ ਜਿਹੜਾ ਕਿਸਾਨ ਅੰਦੋਲਨ, ਜਿਸ ਤਰ੍ਹਾਂ ਮੈਂ ਇਹਨੂੰ ਸਟੱਡੀ ਕੀਤਾ ਕਿ ਕਿਸਾਨ ਅੰਦੋਲਨ ਨੂੰ ਆਮ ਤੌਰ ਤੇ ਹਲੇ ਤੱਕ ਇੱਦਾਂ ਹੀ ਕਰਕੇ ਪ੍ਰਚਾਰਿਤ ਕੀਤਾ ਜਾ ਰਿਹਾ ਵੀ ਵੀ ਤਿੰਨ ਨਵੇਂ ਖੇਤੀ ਬਿੱਲ ਇਹਦੇ ਵਿੱਚ ਕਿਸਾਨਾਂ ਨੂੰ ਲੱਗਾ ਵੀ ਸਾਡਾ ਇਹਦੇ ਚ ਆਣ, ਔਰ ਉਹਨਾਂ ਨੇ ਕਿਹਾ ਸਾਨੂੰ ਇਹ ਖੇਤੀ ਬਿੱਲ ਮਨਜ਼ੂਰ ਨਹੀਂ। ਦੂਸਰੇ ਪਾਸੇ ਸਰਕਾਰ ਨੂੰ, ਸਰਕਾਰ ਬਾਰੇ ਇਹ ਸ਼ੱਕ ਪੈਦਾ ਹੋਏ ਕਿ ਸਰਕਾਰ ਜਿਹੜੀ ਹੈ ਕਾਰਪੋਰੇਟ ਹਾਊਸ ਨੂੰ ਜਿਹੜਾ ਕਿਸਾਨਾਂ ਨੂੰ ਵੇਚਣਾ ਚਾਹੁੰਦੀ ਹੈ ਉਹਨਾਂ ਦੇ ਹੱਥ, ਔਰ ਮੈਨੂੰ ਲੱਗਦਾ ਵੀ ਇਹ ਜਿਹੜਾ ਇਹ ਸਿਰਫ ਇੰਨੀ ਗੱਲ ਦੇ ਉੱਤੇ ਅੰਦੋਲਨ, ਮੈਨੂੰ ਲੱਗਦਾ ਕਿ ਪਿਛਲੇ ਜਿਹੜੀ ਸਾਡੀ ਜਦੋਂ ਦੇ ਅਸੀਂ ਆਜ਼ਾਦ ਹੋਏ ਹਾਂ, ਭਾਰਤ ਜਿਹੜਾ ਆਜ਼ਾਦ ਹੋਇਆ ਸਾਡਾ ਮੁਲਕ, ਇਹਦੇ ਵਿੱਚ 74 ਸਾਲ ਦੇ ਪੀਰੀਅਡ 'ਚ, ਲਗਭਗ 74 ਸਾਲ ਸਾਨੂੰ ਆਜ਼ਾਦ ਹੋਇਆ, ਇਹ ਸਾਰੇ ਪੀਰੀਅਡ ਦੇ ਵਿੱਚ ਕੇਂਦਰ ਦੀਆਂ ਸਰਕਾਰਾਂ ਜਿਹੜਾ ਪੰਜਾਬ ਪ੍ਰਤੀ ਜਿਹੜਾ ਹਮੇਸ਼ਾ ਜਿਹੜਾ ਉਹ ਕਹਿੰਦੇ ਨਾ ਕਿ ਬਈ ਮਤਰਿਆ ਵਿਵਹਾਰ ਰੱਖਿਆ, ਉਹ ਕੋਈ ਵੀ ਸਮਾਂ ਹੋਇਆ, ਚਾਹੇ ਉਹ ਭਾਸ਼ਾਈ ਗੱਲਾਂ ਹੋਈਆਂ, ਚਾਹੇ ਜਦੋਂ ਖੇਤੀ ਵੰਡ, ਚਾਹੇ ਫਿਰ ਜਦੋਂ ਹਰਿਤ ਕ੍ਰਾਂਤੀ ਦਾ ਦੌਰ ਆਇਆ, ਇੱਕ ਸਮੇਂ ਸੀ ਜਦੋਂ ਜਿਹੜਾ ਪੰਜਾਬ ਸੀ ਉਹ ਪੂਰੇ ਮੁਲਕ ਦਾ ਅੰਨਦਾਤਾ ਸੀ। ਸੋ ਮੈਨੂੰ ਲੱਗਦਾ ਵੀ ਇਸ ਦੌਰਾਨ ਜਿਹੜਾ 70-75-72 ਸਾਲ ਦੇ ਵਿੱਚ ਪੰਜਾਬ ਨੂੰ, ਪੰਜਾਬ ਦੇ ਵਿੱਚ ਜਿਹੜਾ ਇੱਕ ਖਲਾਅ ਪੈਦਾ ਹੋਇਆ ਰੁਜ਼ਗਾਰ ਨੂੰ ਲੈ ਕੇ, ਪੰਜਾਬ ਦੇ ਪਾਣੀ ਸੰਭਾਲੇ ਨਹੀਂ ਗਏ, ਪੰਜਾਬ ਦੀ ਕੁਦਰਤੀ ਜਿਹੜੇ ਸਰੋਤ ਆ ਉਹਨਾਂ ਦਾ ਸਹੀ ਇਸਤੇਮਾਲ ਨਹੀਂ ਕੀਤਾ ਗਿਆ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਉਹਦੇ ਨਾਲ ਜਿਹੜੀ ਪੈਦਾ ਹੋਇਆ, ਜਿਹੜੀ ਮੁਸ਼ਕਲਾਂ ਪੈਦਾ ਹੋਈਆਂ, ਇਹ ਸਾਰੀਆਂ ਕਿਤੇ ਨਾ ਕਿਤੇ ਇਸ ਅੰਦੋਲਨ ਦੀ ਜਿਹੜੀ ਬੈਕਗਰਾਉਂਡ ਆ, ਕਿਤੇ ਨਾ ਕਿਤੇ ਉਹਦੀ ਜਿਹੜੀ ਨੀਂਹ ਹੈ ਉਹਦੇ ਵਿੱਚ ਹੈਗੇ ਆ। ਤੁਸੀਂ ਧਿਆਨ ਕਰੋ ਕਿ ਜਿਸ ਵੇਲੇ 1965-67 ਦੇ ਨੇੜੇ ਹਰਿਤ ਕ੍ਰਾਂਤੀ ਆਉਂਦੀ ਹੈ, ਇੱਕ ਬਹੁਤ ਵੱਡੀ ਰੈਵੋਲੂਸ਼ਨ, ਗ੍ਰੀਨ ਰੈਵੋਲੂਸ਼ਨ, ਉਦੋਂ ਜਦੋਂ ਦੱਸਿਆ ਜਾਂਦਾ ਵੀ ਉਸ ਵੇਲੇ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹ ਪੁੱਛਦੀ ਹੈ ਵੀ ਆਪਣੇ ਮੰਤਰੀ ਨੂੰ ਕਿ ਇਹ ਮੁਲਕ ਨੂੰ ਅੰਨ ਖਵਾਉਣ ਦੀ ਤਾਕਤ ਕੌਣ ਰੱਖਦਾ, ਉਹ ਪੰਜਾਬ ਦਾ ਜ਼ਿਕਰ ਕਰਦਾ ਕਿ ਪੰਜਾਬ ਨੂੰ, ਉਸ ਵੇਲੇ ਪੰਜਾਬ ਨੂੰ ਕਿਹਾ ਜਾਂਦਾ ਤੁਸੀਂ ਝੋਨਾ ਲਾਓ, ਕਣਕ ਲਾਓ, ਉਸ ਵੇਲੇ ਦੀ ਜਿਹੜੀ ਲੋੜ ਹੈ, ਔਰ ਖਾਦਾਂ ਸੁੱਟੀਆਂ ਗਈਆਂ ਸਾਡੀ ਇਸ ਧਰਤੀ ਨੂੰ ਖਰਾਬ ਕਰਨ ਲਈ, ਖਾਦਾਂ ਵੀ ਸੁੱਟੀਆਂ ਗਈਆਂ ਤੜਾ ਤੜ, ਔਰ MSP ਦੀ ਜਿਹਦੀ ਅੱਜ ਗੱਲ ਹੋ ਰਹੀ ਜਿਹਨੂੰ ਲੈ ਕੇ ਬੜੀ ਚਿੰਤਾ ਕੀਤੀ, MSP ਦਿੱਤੀ, ਪਰ ਇੱਕ ਸਮਾਂ ਸੀ ਜਦੋਂ ਪੰਜਾਬ ਪੂਰੇ ਮੁਲਕ ਨੂੰ ਰੋਟੀ ਦਿੰਦਾ, ਉਸ ਵੇਲੇ ਜਿਸ ਵੇਲੇ ਇਸ ਪੰਜਾਬ ਨੂੰ ਇਹਦਾ ਜਿਹੜੀ ਭਵਿੱਖ ਦੇ ਜਿਹੜੇ ਰੁਜ਼ਗਾਰ ਸੀ ਲੋਕਾਂ ਨੂੰ ਰੋਟੀ, ਉਹਦੇ ਲਈ ਮੈਨੂੰ ਲੱਗਦਾ ਵੀ ਜ਼ਰੂਰਤ ਉਦੋਂ ਇੱਦਾਂ ਦੀ ਸੀ ਕਿ ਜਿਹੜੇ ਸਾਡਾ ਕੁਦਰਤੀ ਸੋਮੇ ਹੁਣ ਸਾਡੇ ਕੋਲ ਖੇਤੀ ਸੀ ਜਾਂ ਪਾਣੀ ਸੀ, ਸਾਨੂੰ ਨਾ ਤਾਂ ਉਹਨਾਂ ਨੇ ਉਸ ਵੇਲੇ ਸਾਡੀ ਇੰਡਸਟਰੀਲਾਈਜੇਸ਼ਨ ਜਿਹੜੀ ਐਗਰੋਬੇਸ, ਪੰਜਾਬ ਦੀ ਜਿਹੜੀ ਇੰਡਸਟਰੀਲਾਈਜੇਸ਼ਨ ਕੀਤੀ ਗਈ ਉਹ ਲੋਹੇ ਦੇ ਉੱਤੇ ਆਧਾਰਿਤ ਕੀਤੀ ਗਈ, ਵੀ ਪੰਜਾਬ ਵਾਲੇ ਬੋਕਾਰੋ ਤੋਂ ਲੋਹਾ ਲਿਆਉਣਗੇ, ਫਿਰ ਹੈਂਡ ਟੂਲ ਬਣਾਉਣਗੇ, ਫਿਰ ਪਾਈਪ ਫਿਟਿੰਗ ਬਣਾਉਣਗੇ, ਕੇਰਲ ਤੋਂ ਰਬੜ ਲਿਆਉਣਗੇ, ਉਹ ਕਰਨਗੇ, ਤਾਂ ਪੰਜਾਬ ਉਸੇ ਸਥਿਤੀ 'ਚ ਉਲਝਿਆ ਰਿਹਾ। ਉਸ ਇੰਡਸਟਰੀ ਨੇ ਜਿਹੜਾ ਪੰਜਾਬ ਨੂੰ ਵੈਸੇ ਵੀ ਪੋਲਿਊਟ ਕਰਤਾ, ਪੰਜਾਬ ਦੇ ਪਾਣੀ ਪੋਲਿਊਟ ਕਰਤੇ, ਪੰਜਾਬ ਦੀ ਹਵਾ ਪੋਲਿਊਟ ਕਰ ਦਿੱਤੀ, ਔਰ ਇਸ ਸਾਰੇ ਦੌਰ ਦੇ ਵਿੱਚ ਜਿਹੜੀ ਇੰਡਸਟਰੀਅਲ ਜਿਹੜੀ ਲੇਬਰ ਸੀ
और लेबर भी साढ़े इतने एक तरह की जी विद इन कंट्री इंपोर्ट होंगी रही जी क्योंकि बहुत सारे दूसरे सूबे के क्योंकि पंजाब का जो लेबर से पंजाब का जो लेबर के लोग से खेती वर्गी लेबर करते उन्होंने रुझान होता नहीं फिर वो इंडस्ट्रियलाइजेशन जो उस किस्म की हुई तो उस दौर एक समा फिर 25-30 साल यह है कि सारा मुल्क जो चौल बना लग पे सारा मुल्क पंजाब के कोल जी खे पंजाब की खेती थे नीवी जाती रही धरती च होर कुछ पैदा होने की कोशिश नहीं की गई ना कोई ऐसी डिवर्सीफिकेशन लिया गई सरकार ने कोई ऐसा इंफ्रास्ट्रक्चर क्रिएट किया भी चाकण झोने के अलावा जी चीज़ कोई लाई और उस दौरान जोड़ा है लगातार जो मेरे लगता है कि अज स्थिति तुम देखो अब बहुत समा एक ऐसा कि जो हैंड टूल इंडस्ट्री ने पूरी दुनिया के जोर लाया क्योंकि सरकार इंसेंटिव दें अज स्थिति यह है कि जो इंसेंटिव बंद हो गए तो हूँ जो साढ़े को समुद्र है असी जी सा इंडस्ट्री है वह की करती है कि जो बोकारो तो लोहा लैंती सी केरल तो रबड़ लियांदी सी फिर बना के फिर पोर्ट तुरदा सी कलकत्ते उधर मुंबई नूं उस वे उस सारे सिस्टम दे विच जिहड़ा असीं दुनिया नूं कंपीट किदां कर सकदे सी क्योंकि साडी कॉस्ट ऑफ प्रोडक्ट वध जांदी सी कर नहीं सकदे सर तो अज पंजाब दी गल ते होगी कि भी खेती इंडस्ट्री भी खतम जी जी मैनूं लगदा वी इह सारे जिहड़े जी राकेश जी यू नो आई एम सो ग्लैड कि तुसीं सानूं इह थोड़ी जी मतलब अगर आपां कमर्शियल ते पोलिटिकल जो डिसीजन मेकिंग सी की ओहदा आपां अज भुगत रहे हां पंजाब विच की सिचुएशन बन गई की हालात बन गया उस करके कॉलर्स ऑलरेडी साडे नाल जुड़ चुके हैं मैं उन्हां तों भी सुनना चाहुंदी हां सति श्री अकाल तुसीं ऑन एयर हो हाँ जी सति श्री अकाल अश्मिता जी सति श्री अकाल राकेश जी सति श्री अकाल जी दसो मैं गुरदीप सिंह संदर बोल रहा ਸੰਦਰ ਸਾਹਿਬ ਵੈਲਕਮ ਤੁਹਾਡਾ ਪ੍ਰੋਗਰਾਮ ਦੇ ਵਿੱਚ ਦੱਸੋ ਜੀ ਹਾਂਜੀ ਪੰਜਾਬ 'ਚ ਜਿੰਨੇ ਵੀ ਮੁੱਖ ਮੰਤਰੀ ਰਹੇ ਹਨ ਉਹ ਕਿਸਾਨ ਫੈਮਿਲੀ ਵਿੱਚੋਂ ਹੀ ਸਨ ਉਹਨਾਂ ਨੇ ਕਿਸਾਨਾਂ ਲਈ ਕੀ ਕੀਤਾ ਜੇ ਕੀਤਾ ਹੁੰਦਾ ਤਾਂ ਅੱਜ ਕਿਸਾਨ ਅੰਦੋਲਨ ਵਿੱਚ ਨਾ ਹੁੰਦੇ ਦਲਿਤਾਂ ਨਾਲ ਵੀ ਇੰਝ ਹੀ ਹੋਵੇਗਾ ਹੋਰ ਸਟੇਟ ਵਿੱਚ ਜਿੰਨੇ ਵੀ ਦਲਿਤ ਲੀਡਰ ਰਹੇ ਆ ਉਹਨਾਂ ਨੇ ਕੀ ਕੀਤਾ ਸਾਰਿਆਂ ਸਟੇਟ 'ਚ ਦੇਖ ਲਓ ਕਿਸੇ ਨੇ ਕੁਛ ਨਹੀਂ ਕੀਤਾ ਇੱਕ ਭੁਲੇਖਾ ਆ ਇਹਨਾਂ ਨੂੰ ਸਿਰਫ ਕੁਰਸੀਆਂ ਪਿਆਰੀਆਂ ਆਪਣਾ ਰੁਤਬਾ ਪਿਆਰਾ ਪੈਸਾ ਪਿਆਰਾ ਆਪਣੇ ਅੱਗੇ ਤੋਂ ਅੱਗੇ ਆਪਣਾ ਰੁਤਬਾ ਆਪਣੀ ਸ਼ੋਹਰਤ ਇਹ ਪਿਆਰੀ ਆ ਕੁਛ ਨਹੀਂ ਹੋਣ ਵਾਲਾ ਇਹਨਾਂ ਤੋਂ ਉਦਾਹਰਣ ਲੈ ਲਓ ਜਿੰਨੇ ਵੀ ਮੁੱਖ ਮੰਤਰੀ ਪੰਜਾਬ 'ਚ ਰਹੇ ਆ ਉਹ ਕਿਸਾਨ ਫੈਮਿਲੀ 'ਚੋਂ ਰਹੇ ਆ ਔਰ ਇਹ ਕਿਸਾਨ ਅੱਜ ਕਿੱਥੇ ਆ ਦੇਖੋ ਇਹਨਾਂ ਨੇ ਕੀ ਕੀਤਾ ਤਾਂ ਅਗਾਂਹ ਦਲਿਤਾਂ ਦੇ ਲੀਡਰਾਂ ਨੇ ਕੀ ਕਰਨਾ ਇਹ ਦਲਿਤਾਂ ਨੂੰ ਖੁਦ ਸੋਚਣਾ ਚਾਹੀਦਾ थैंक यू सो मच संदर साहब संदर साहब तुसी मैनू अगले पॉइंट तक लैके आ रहे हो बट यू नो मैं इतने सानू एक छोटी जी ब्रेक रुकना पै रहा है मैं सिर्फ एक चीज़ कहना चाहती हूँ जाने एक अंग्रेजी की कहावत है एबसोल्यूट पावर करप्ट एबसोल्यूटली जेदे कोल सारी पावर होगी वह क्यों उस पावर नू छड्डूगा उस पावर नू रखने लिए कुछ भी कर सकता है तो सानू थोड़ा बहुत यही वेखन मिल रहा है राकेश शांति दूत जी तुसी साडे नाल इस तरह जुड़े रहो व्यूअर्स तुसी भी साडे नाल इस तरह जुड़े रहो लाइव तुहाडे नाल हाजिर होए हां ते मिलदे हां ब्रेक तो उस पार ब्रेक तो बाद सारे का स्वागत तुसी वेख रहे हो प्रोग्राम अज दा मुद्दा ते गल हो रही है कि पंजाब दे विच जिथे राजनीति दी गल आंदी है भावें इलैक्शनज अगले साल होन जो ये इलैक्शन नू लैके चर्चा ते मनूवरिंग आपां कह सकदे हां वो ऑलरेडी शुरू हो गई है ते सानूं ये थोड़ी जी देखण नू मिल रही है कि किस तरह दलित कम्यूनिटी नू परोसिया जा रहा है भावें वह अकाली साइड होन भावें वह BJP होन ते भावें कैप्टन दा रिस्पोंस होए इन सारी चीज़ां नू लैके इन टॉपिक्स ते साडे नाल डिस्कशन करने जुड़े हन पत्रकार पंजाब तो राकेश शांति दूत जी एक बारी फिर राकेश जी तुहाडा प्रोग्राम दे विच स्वागत राकेश जी आपां प्रोग्राम तो पहले गल कर रहे सी कि अगर आपां पंजाब ते पॉलिटिक्स की गल करिए ते किसान अंदोलन किस तरह इन सारी चीज़ों दे विच फिट आंदा है ते तुहाडी जो बैकग्राउंड सीगी ते साडे पहले कॉलर ने जो पॉइंट रखे वो बहुत ही वैलिड पॉइंट है इत्थे कि देखो अगर किसानां दा पहले तो ही ख्याल रख्या हुंदा ते अज स्थिति ना बनदी अज अंदोलन ना लंबा समय लई नहीं चलदा बट इन एनी केस ये चल रहा है मैं तुहाडे तो जरूर पुछना चाहवांगी कि इस अंदोलन करके अगर आपां पंजाब दे विच एक वॉयड की गल करिए कि पोलिटिकल वॉयड किस तरह हुण बन रहा खुल रहा है ना ये करके वो तो मैं तुहाडे नाल डिस्कशन करना चाहती हूँ बट कॉलरस भी तुहाडे नाल गल करना चाहते हैं सति श्री अकाल तुसी ऑन एयर हो ਜਾਣਕਾਰੀ ਦਿੱਤੀ ਹੈ ਇਹ 47 ਤੋਂ ਬਾਅਦ ਜਦੋਂ ਦਾ ਮੁਲਕ ਆਜ਼ਾਦ ਹੋਇਆ ਹੈ
ਪੰਜਾਬ ਜਿਹੜੇ ਸੈਂਟਰ ਦੇ ਕੋਈ ਵੀ ਪਾਰਟੀਆਂ ਆਈਆਂ ਉਹਨਾਂ ਦੀ ਰੜਕ ਅੱਖਾਂ ਦੇ ਵਿੱਚ ਉਹਨਾਂ ਦੀ ਰੜਕ ਸੀ ਕਿ ਪੰਜਾਬ ਨੂੰ ਕਿਸੇ ਤਰੀਕੇ ਨਾਲ ਖੁਸ਼ਹਾਲ ਨਾ ਰੱਖਿਆ ਜਾਵੇ। ਪੰਜਾਬ ਦੇ ਪਹਿਲਾਂ ਛੋਟੇ ਉਹਦੇ ਇਸੇ ਕਰਕੇ ਹਰਿਆਣਾ ਹਿਮਾਚਲ ਕੱਢੇ ਜੀ, ਤੇ ਫਿਰ ਉੱਥੇ ਇੰਡਸਟਰੀਜ਼ ਵੀ ਨਹੀਂ ਹੁਣ ਆਉਣ ਦਿੱਤੀ, ਪਾਣੀ ਦਾ ਬਿਲਕੁਲ ਪੋਲਿਊਸ਼ਨ ਹੈਗੀ ਉੱਥੇ, ਪਾਣੀ ਵੀ ਨਹੀਂ ਠੀਕ ਹੈਗਾ ਹਰ ਚੀਜ਼। ਹੁਣ ਲਾਸਟ ਉਹਨੂੰ ਦੇਖਿਆ ਕਿ ਇਹ ਕਿਸਾਨ ਅਜੇ ਵੀ ਇਹ ਤਰੱਕੀ ਕਰੀ ਜਾ ਰਹੇ ਕਿਸ ਤਰ੍ਹਾਂ ਕਰ ਰਹੇ। ਇਹ ਜਿਹੜੀ ਹੁਣ ਜਿਹੜੀ ਤਿੰਨ ਕਾਨੂੰਨਾਂ ਵਾਲੀ ਜਿਹੜੀ ਗੱਲ ਚਾਲ ਚੱਲੀ ਹੈ, ਇਹਨਾਂ ਨੇ ਫਾਈਨਲ ਇਹ ਛੁੱਟੀ ਗੱਲ ਕਿ ਚਲੋ ਇਸ ਤਰੀਕੇ ਨਾਲ ਦੇਖੀਏ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਖਤਮ ਕਰੀਏ। ਤੇ ਮੇਰੇ ਖਿਆਲ ਹੈ ਇਹਨਾਂ ਦੀ ਜਿਹੜੀ ਸੋਚ ਆ ਜਿਹੜੀ ਜਿੱਥੇ ਜਿਹੜੀ ਪੰਜਾਬੀ ਜਿਹੜੇ ਕਿਸਾਨ ਹੈਗੇ ਆ ਵਰਲਡ ਦੇ ਕਿਤੇ ਕਾਰਨਰ ਤੇ ਵੀ ਗਏ, ਆਪਣੇ ਆਪ ਨੂੰ ਇਸਟੈਬਲਿਸ਼ ਕੀਤਾ ਹੈ। ਈਵਨ ਇੰਡੀਆ ਦੇ ਵਿੱਚ ਯੂਪੀ ਦੇ ਵਿੱਚ ਵੀ ਕਈ ਇਹੋ ਜਿਹੀ ਜਗ੍ਹਾ ਜਿੱਥੇ ਪੈਦਾਵਾਰ ਹੋ ਹੀ ਨਹੀਂ ਸਕਦੀ ਸੀ, ਉੱਥੇ ਵੀ ਜਾ ਕੇ ਇਹਨਾਂ ਨੇ ਪੈਦਾਵਾਰ ਕੀਤੀ ਹੈ, ਦੁਨੀਆਂ ਨੂੰ ਦੱਸ ਦਿੱਤਾ ਹੈ ਕਿ ਅਸੀਂ ਬਹੁਤ ਮਿਹਨਤੀ ਕੌਮ ਹੈਗੀ। ਮਿਹਨਤੀ ਕਹਿ ਲੋ ਭਾਵੇਂ ਤੁਸੀਂ ਚੜ੍ਹਦੀ ਕਲਾ ਕਹਿ ਲੋ, ਬਟ ਰਾਕੇਸ਼ ਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਨੇ ਬੜੀ ਅੱਛੀ ਗੱਲ ਕੀਤੀ ਹੈ ਕਿ ਦੇਖੋ ਅਸੀਂ ਕਿਸੇ ਵੀ ਵਿਸ਼ੇ ਦੀ ਜਦੋਂ ਥੋੜ੍ਹਾ ਡਿਟੇਲ 'ਚ ਜਾਣਾ ਚਾਹੁੰਦੇ ਤਾਂ ਉਹਦੀ ਹਿਸਟੋਰਿਕ ਬੈਕਗਰਾਊਂਡ ਨਾਲ ਜੁੜਨਾ ਪੈਂਦਾ। ਜਿੱਦਾਂ ਇਹਨਾਂ ਨੇ ਉਹਨਾਂ ਨੇ ਕਿਹਾ ਵੀ ਪੰਜਾਬ ਨੂੰ ਜਿਹੜਾ ਛੋਟਾ ਕੀਤਾ, ਨਿਸ਼ਚਿਤ ਤੌਰ ਪੰਜਾਬ ਦੀ ਪਹਿਲੀ ਗੱਲ ਹੈ ਕਿ ਜਿਹੜਾ ਪੰਜਾਬ ਫਿਲਾਸਫੀਕਲੀ ਜਿਹੜਾ ਹੈ ਉਹ ਗੁਰੂਆਂ ਦੀ ਜਿਹੜੀ ਸਾਡੀ ਸਾਨੂੰ ਜਿਹੜੀ ਦਿੱਤੀ ਵਿਰਾਸਤ ਆ ਉਹਦੇ 'ਚ ਜਿੰਦਾ ਹੈ। ਇੱਥੇ ਕੋਈ ਮੰਦਿਰ ਗੁਰਦੁਆਰਿਆਂ ਦਾ ਝਗੜਾ ਐਕਚੁਅਲ ਨਹੀਂ ਹੈਗਾ, ਵਿਵਹਾਰਿਕ ਰੂਪ 'ਚ ਕਿਤੇ ਨਹੀਂ ਹੈਗਾ। ਇੱਥੇ ਸਾਰੇ ਜਿਹੜੇ ਲੋਕ ਰਹਿੰਦੇ ਆ ਉਹ ਗੁਰੂਆਂ ਦੀ ਫਿਲੋਸਫੀ 'ਚ ਆਸਥਾ ਰੱਖਦੇ ਆ। ਪਰ ਇੱਥੇ ਮੁਸ਼ਕਲ ਕੀ ਆਉਂਦੀ ਗਈ ਹੈ ਵੀ ਲਗਾਤਾਰ ਸਾਨੂੰ ਕਿਸੇ ਹਾਲੇ ਕਿ ਇੱਥੇ ਪੋਲਰਾਈਜੇਸ਼ਨ ਅੱਜ ਤੱਕ ਪੋਲੀਟੀਕਲ ਕਰ ਕੋਈ ਨਹੀਂ ਸਕਦਾ, ਕੋਸ਼ਿਸ਼ ਨਿਰੰਤਰ ਹੁੰਦੀ ਹੈ। ਇੱਕ ਐਸਾ 20 ਸਾਲ ਦਾ ਇੱਕ ਐਸਾ ਪੀਰੀਅਡ ਵੀ ਆਇਆ ਜਿਹਦੇ ਵਿੱਚ ਬਹੁਤ ਕੁਝ ਵਾਪਰਿਆ, ਉਹਦੇ ਵੀ ਮਕਸਦ ਉਹਦਾ ਇਹ ਸੀ ਕਿ ਦੋ ਕਮਿਊਨਿਟੀਜ਼ ਆਪਸ ਅੱਗੇ ਪਿੱਛੇ ਸਾਹਮਣੇ ਆ ਜਾਣ, ਪਰ ਐਸਾ ਨਹੀਂ ਹੋਇਆ। ਹੁਣ ਵੀ ਨਿਰੰਤਰ ਕੀ ਹੈ ਕਿ ਹੁਣ ਫਿਰ ਤੋਂ ਜਿਹੜੀ ਹੈ ਜਿਹੜੀ ਤੁਸੀਂ ਪੰਜਾਬ ਦੀ ਅਗਰ ਆਪਾਂ ਗੱਲ ਕਰੀਏ ਤਾਂ ਮੈਂ ਵਾਰ ਵਾਰ ਉੱਥੇ ਆਉਣਾ ਫਿਰ ਤੋਂ ਜਿਹੜੀ ਗੱਲ ਹੈ ਕਿ ਜਿੱਦਾਂ ਇਸ ਤੋਂ ਪਹਿਲੇ ਕੋਰਨਰ ਜਿਹੜੇ ਆਏ ਸੀ ਸੁੰਦਰ ਸਾਹਿਬ, ਉਹਨਾਂ ਨੇ ਗੱਲ ਕੀਤੀ ਬਈ ਸਾਰੇ ਹੀ ਜਿਹੜੇ ਚੀਫ ਮਿਨਿਸਟਰ ਆ ਉਹ ਉਹਨਾਂ ਦੀ ਜਿਹੜੀ ਬੈਕਗਰਾਊਂਡ ਸੀ ਉਹ ਐਗਰੀਕਲਚਰ ਬੈਕਗਰਾਊਂਡ ਸੀ। ਬਿਲਕੁਲ ਠੀਕ ਹੈ, ਕੋਈ ਵੀ ਐਗਰੀਕਲਚਰ ਬੈਕਗਰਾਊਂਡ ਦਾ ਜਿਹੜਾ ਸੀਐਮ ਸੀ ਜਿਹੜਾ ਸਾਰੇ ਐਗਰੀਕਲਚਰ ਦੇ ਸੀ ਉਹ ਸੈਂਟਰ ਕੋਲ ਇਸ ਕੰਮ ਲਈ ਕਦੀ ਗਏ ਨਹੀਂ ਬਈ ਜੀ ਹੁਣ ਤਾਂ ਸਾਰਾ ਮੁਲਕ ਜਿਹੜਾ ਉਹ ਝੋਨਾ ਕਣਕ ਬੀਜਣ ਲੱਗ ਪਿਆ, ਅਸੀਂ ਅਗਾਂਹ ਕੀ ਕਰਨਾ, ਤੁਸੀਂ ਸਾਡੇ ਸਾਡੀ ਜਿਹੜੀ ਸਾਡੇ ਕੁਦਰਤੀ ਸਰੋਤ ਜਿਹੜੇ ਸਰੋਤ ਆ ਉਹਨਾਂ ਦੇ ਆਧਾਰਿਤ ਇੰਡਸਟਰੀ ਦਿਓ ਸਾਨੂੰ, ਸਾਡੇ ਐਗਰੋ ਇੰਡਸਟਰੀ ਵੱਡੀ ਲਾਓ, ਸਾਡੇ ਜੇ ਸੈਂਟਰ ਨੇ ਕਿਸੇ ਸਮੇਂ ਇੰਡਸਟਰੀ ਲਾਈ ਤਾਂ ਵੀ ਰੇਲ ਕੋਚ ਫੈਕਟਰੀ ਲਾਈ, ਠੀਕ ਹੈ ਰੋਜ਼ਗਾਰ ਆਇਆ, ਬਟ ਸਾਡੇ ਜਿਹੜੇ ਕੁਦਰਤੀ ਸੋਮੇ ਸੀ ਉਹਨਾਂ ਨੂੰ ਉਸੇ ਡੋਰ ਸਟੈਪ ਦੇ ਉੱਪਰ ਇੰਡਸਟਰੀ ਸਾਡੀ ਮਿਲਦੀ ਉਸ ਕਿਸਮ ਦਾ, ਉਹਦਾ ਅਸੀਂ ਅੱਜ ਪੰਜਾਬ ਦੀ ਇਕੋਨਮੀ ਦੀ ਸਥਿਤੀ ਹੋਰ ਹੁੰਦੀ। ਪੰਜਾਬ ਨਿਰੰਤਰ ਪੰਜਾਬ ਅਗਰ ਐਗਰੀਕਲਚਰ ਦੇ ਵਿੱਚ ਰਿਹਾ ਤਾਂ MSP ਤੇ ਡਿਪੈਂਡ ਰਿਹਾ ਆਲਵੇਜ਼ ਕਿ ਦੇਣਗੇ ਸਰਕਾਰ ਵਾਲੇ ਤਾਂ ਲੈ ਲਵਾਂਗੇ, ਹੋਰ ਕਿਸੇ ਪਾਸੇ ਸੋਚਣ ਦਾ ਜਿਹੜਾ ਉਹ ਸਮੇਂ ਨਹੀਂ ਆਇਆ। ਹੁਣ ਜਿਸ ਤਰ੍ਹਾਂ ਇੱਕ ਇੱਕ ਗੱਲ ਉੱਠ ਕੇ ਆਈ ਵੀ ਜਿਹੜੀ ਦਲਿਤ ਮੁੱਖ ਮੰਤਰੀ ਦੀ ਤੁਸੀਂ ਜ਼ਿਕਰ ਕਰ ਰਹੇ ਵੀ BJP ਉਹਨੇ ਇਹ ਸਭ ਤੋਂ ਪਹਿਲਾਂ ਤਾਂ ਵੈਸੇ ਜਿਹੜਾ ਪੱਤਾ ਸੁੱਟਿਆ ਉਹ ਭਾਰਤੀ ਜਨਤਾ ਪਾਰਟੀ ਨੇ ਸੁੱਟਿਆ, ਇਹ ਉਹਦੇ ਜਿਹੜੇ ਆਰਗਨਾਈਜ਼ਿੰਗ ਸੈਕਟਰੀ ਹੈ ਉਹਨਾਂ ਨੇ ਔਨ ਰਿਕਾਰਡ ਇੱਕ ਇੰਟਰਵਿਊ 'ਚ ਕਿਹਾ ਵੀ ਭਾਜਪਾ, ਕਿਉਂਕਿ ਭਾਜਪਾ ਇਸ ਵੇਲੇ ਕਿਸਾਨ ਅੰਦੋਲਨ ਤੋਂ ਬਾਅਦ ਪੋਲੀਟੀਕਲੀ ਪੰਜਾਬ 'ਚ ਹਾਸ਼ੀਏ 'ਤੇ ਚਲੀ ਗਈ, ਵੈਸੇ ਉਹਦਾ ਵੈਸੇ ਵੀ ਵੱਡਾ ਵਜੂਦ ਨਹੀਂ ਸੀ ਭਾਜਪਾ ਦਾ ਪੰਜਾਬ ਦੇ ਵਿੱਚ, ਉਹ ਅਕਾਲੀ ਦਲ ਦੇ ਨਾਲ ਮਿਲ ਕੇ ਉਹਨਾਂ ਦਾ ਇੱਕ ਵਜੂਦ 'ਚ ਬਣਿਆ ਸੀ। ਸੋ ਅੱਜ ਜਿਹੜਾ ਹੈਗਾ ਵੀ ਜਿਸ ਤਰ੍ਹਾਂ ਇੱਕ ਗੱਲ ਵੀ ਜਿਹੜੇ ਖੇਤੀ ਕਰਨ ਵਾਲੇ ਜਿਹੜੇ ਚੀਫ ਮਿਨਿਸਟਰ ਨੇ ਉਹਨਾਂ ਨੇ ਕਿਸਾਨਾਂ ਦਾ ਕੋਈ ਭਲਾ ਨਹੀਂ ਕੀਤਾ, ਤਾਂ ਪੰਜਾਬ ਦੇ ਵਿੱਚ ਜਿਹੜੇ ਹੈ ਜਿਹੜੀ ਦਲਿਤ ਕਮਿਊਨਿਟੀ ਤੋਂ ਜਿਹੜੇ ਜਿਹਨੂੰ ਅਸੀਂ ਮੈਂ ਵੈਸੇ ਦਲਿਤ ਸ਼ਬਦ ਵੀ ਨਹੀਂ ਮੈਂ ਕਹਿਣਾ ਚਾਹੁੰਦਾ ਕੋਈ ਅਨਕੰਸਟੀਟਿਊਸ਼ਨਲ ਵਰਡ, ਬੇਸਿਕਲੀ ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਰਿਜ਼ਰਵ ਕਮਿਊਨਿਟੀ ਜਿਹਨੂੰ ਰਿਜ਼ਰਵ ਕਮਿਊਨਿਟੀ ਕੀਤਾ ਕਿਹਾ ਗਿਆ ਵੀ ਉਹਦੀ ਅਪਲਿਫਟਮੈਂਟ ਲਈ 70 ਸਾਲ ਦੀ ਸਮੀਖਿਆ ਤਾਂ ਕਰੋ। ਉਹਨਾਂ ਦੇ ਲੀਡਰ ਮੁੱਖ ਮੰਤਰੀ ਤੋਂ ਇਲਾਵਾ ਬੜੇ ਬੜੇ ਵੱਡੇ ਲੀਡਰ ਉਹਨਾਂ ਦੇ ਰਹੇ ਆ, ਸੈਂਟਰ ਬਹੁਤ ਸਾਰੇ ਲੀਡਰ ਜਿਹੜੇ ਆ ਉਹ ਰਿਜ਼ਰਵ ਕਮਿਊਨਿਟੀ ਚੋਂ ਗਏ ਆ। ਪੰਜਾਬ ਦੇ ਵਿੱਚ ਬੜੀਆਂ ਅੱਛੀਆਂ ਬਹੁਤ ਲੰਬਾ ਸਮਾਂ ਚੌਧਰੀ ਜਗਜੀਤ ਜਿਹੜੇ ਆ ਉਹ ਸੈਕਿੰਡ ਇਨ ਕਮਾਂਡ ਡਿਪਟੀ CM ਬੇਸ਼ੱਕ ਨਹੀਂ ਰਹੇ ਪਰ ਸੈਕਿੰਡ ਇਨ ਕਮਾਂਡ ਆਲਵੇਜ਼ ਰਹੇ ਉਹਨਾਂ ਨੇ। ਪਰ ਮੈਨੂੰ ਇਹ ਦੱਸੋ ਕਿ ਪੰਜਾਬ ਦੇ ਵਿੱਚ ਇਹ ਕਮਿਊਨਿਟੀ ਦੇ ਵਿੱਚੋਂ ਜਿਹੜੀ ਰਿਜ਼ਰਵ ਕਮਿਊਨਿਟੀ ਸੀ ਜੀ ਕਿੰਨੇ ਨਵੇਂ ਪੋਲੀਟੀਕਲ ਲੀਡਰ ਜਿਹੜੇ ਆ ਉਹ ਚੌਧਰੀ ਜਗਜੀਤ ਦੀ ਫੈਮਿਲੀ ਤੋਂ ਬਾਹਰ ਪੈ ਗਏ। ਰਾਕੇਸ਼ ਜੀ ਮੈਂ ਤੁਹਾਨੂੰ ਇੱਥੇ ਜ਼ਰੂਰ, ਤੁਸੀਂ ਇੱਕ ਬਹੁਤ ਇੰਟਰਸਟਿੰਗ ਪੁਆਇੰਟ ਇੱਥੇ ਛੇੜਿਆ ਜਿਹਦੇ ਬਾਰੇ ਮੈਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਲੈਣਾ ਚਾਹੁੰਦੀ ਹਾਂ। ਸੋ ਤੁਸੀਂ ਇਹ ਕਿਹਾ ਕਿ ਜੋ ਇਹ ਇਹਨਾਂ ਦੇ ਜਨਰਲ ਸਕੱਤਰ ਤਰੁਣ ਚੁੱਗ ਨੇ ਇਹ ਸਟੇਟਮੈਂਟ ਦਿੱਤੀ, ਇਹ ਕਾਫੀ ਮੈਨੂੰ ਲੱਗਦਾ ਹੈ ਗੌਰ ਕਰਨ ਵਾਲੀ ਗੱਲ ਹੈਗੀ ਕਿ ਉਹਨਾਂ ਨੇ ਇਹ ਸਟੇਟਮੈਂਟ ਜ਼ਰੂਰ ਦਿੱਤੀ ਹੈ। ਕਹਿਣ ਦੇ ਵਿੱਚ ਤਾਂ ਕੋਈ ਵੀ ਕੁਛ ਵੀ ਕਹਿ ਸਕਦਾ ਹੈ ਕਿ ਮੈਂ ਕੁਈਨ ਆਫ ਇੰਗਲੈਂਡ ਹੈਗੀ ਹੈ, ਮੈਂ ਕੁਈਨ ਆਫ ਇੰਗਲੈਂਡ ਹੀ ਮੈਨੂੰ ਬਣਾ ਦਿੰਦਾ ਕਿਉਂਕਿ ਮੈਂ ਕਹਿਤਾ ਹੈ ਨਾ। ਉਹਨਾਂ ਨੇ ਕਿਹਾ ਹੈ ਕਿ ਅਗਰ ਤੁਸੀਂ BJP ਨੂੰ ਲੈ ਕੇ ਆਓਗੇ ਤਾਂ ਦਲਿਤ CM ਬਣਾ ਦਾਂਗੇ, ਬਟ ਉਹਨਾਂ ਦੇ ਆਪਣੇ ਔਰਗਨਾਈਜ਼ਿੰਗ ਸੈਕਟਰੀ ਨੇ ਦਿਨੇਸ਼ ਕੁਮਾਰ ਜੀ ਨੇ ਕਿਹਾ ਹੈ ਕਿ ਨਹੀਂ ਹਾਲੇ ਇਹ ਚੀਜ਼ ਕਨਫਰਮ ਨਹੀਂ ਆ।
है ना। बट मैं इतने मेरा सवाल यह है तुहाडे तो अज की डेट दे विच पंजाब दे जो डेमोग्राफिक्स हैगे उहदे विच लगभग 30% पॉपुलेशन इस कम्यूनिटी की हैगी दलित कम्यूनिटी या रिजर्व कम्यूनिटी जो भी तुसी लफ्ज़ वरतना है जो पोलीटिकली करैक्ट अज की डेट दे विच लफ्ज़ हैगा इस कम्यूनिटी लई लगभग 30% उन्हां दी पॉपुलेशन है पंजाब दे विच। की ये सिर्फ तुहानू लगता है खोखले लफ्ज़ उन्हां नू मतलब खुश करन लई कही जा रहे कि या एक स्ट्रेटेजिक तौर ते इस कम्युनिटी नू अपने वल लैके आने की कोशिश हैगी? अशुभ तो पहला मैं करेक्ट करना चाहूंगा कि तरुण चुग ने गल बात की थी। सब तो पहला जो पंजाब बीजेपी लिए जो सेंटर दे मतलब एक इंचार्ज लाए जाते सेंटर वालों उन्होंने बीजेपी केंद्रीय जी उन्होंने होंगी है कमांड होंगी है दुष्यंत गौतम करके ने जो इसे कम्यूनिटी तो बिलो मतलब उस रिजर्व कम्यूनिटी जो ही ने सब तो पहला उन्होंने एक इंटरव्यू च कहा कि असी जो दलित सीएम बनावांगे। तो मैनू यह लगता है कि जो एड्डी वड्डी जिम्मेवारी वाला बंदा व्यक्ति गल करता है तो वह वैसे ही नहीं सुटता गल वो स्ट्रैटेजिक ही है। और दूसरे पासे की है कि पंजाब दे विच किसान अंदोलन चल रहा है आम तौर पर किसान बारे जो गल हुंदी है तो वड्डी वड्डी गल दे विच ये प्रभाव आता है कि जट किसान है। अगर असी कम्यूनिटी वाइज गल करिए हालांकि पंजाब च कम्यूनिटीज का कोई मैनू व्यवहारिक तौर पर रौला नहीं दिखता कि कोई इस तरह यूपी च हिंदू मुसलमान सामने सामने होंगे इदा की गल नहीं है। तो उस वेले मैनू लगता है कि एक ऐसी पोलीटिकल स्ट्रैटजी खड़ी की जा रही है कि जिहड़ा 16% जट है पंजाब दे विच वो लगातार जिहड़ा है वो सत्ता च रहा ऑलवेज तो हालांकि उस एग्रीकल्चर जिहदे जिहदे करके वो सत्ता च रहा है उहदे नाल जिहड़ी लेबर है वो जिहड़ी लेबर है या जिहड़ी ठेकेदारी करदी एग्रीकल्चर दे विच है वो रिजर्व कम्यूनिटी बहुत वड्डी तादाद च है। सो मैनू लगता है भी इह भरम खड़ा करके जिहड़ा इक स्ट्रैटेजिक वे दे विच कि जिहड़ी अगर असीं इह पोलराइजेशन कर दईए कि जिहड़े दलित है उहनां नूं असीं सीएम बणावांगे तां जिहड़ा किसान अंदोलन तों लै के जिहड़ी खफा लगदियां सरकारां कि इह किसान अंदोलन मतलब जिहड़ा इह जट्टां दे हत्थ च है। सो उस नजरिए ने मैनूं लगता एक तां उह आपणे सामने लिआउण लई गल कीती गई है कि असीं तुहानूं ताकत देंगे क्योंकि इक तुहाडे मैं नोटिस च लिआउणा चाहुंदा कि इत्थों तक आ कि सोशल मीडिया दे उप्पर कुछ गुरुद्वारा साहब दे विच ऐसी अरदासां कीतियां जा रहियां मतलब कहण दा मतलब है कि वह एक मैनिपुलेटेड है सारा काम कि आई सॉ दैट आई नो तुसी केदी गल कर रहे हो जबकि जिहड़ी फिलोसफी कहती है कि असीं तां इहनां चीज़ां नूं मंनदे जी जी जी। सो मैनूं लगदा कि इह स्ट्रैटेजिक वे दे विच ही है क्योंकि देखो पंजाब दे विच जिहड़ी दलित कम्यूनिटी है जिहड़ी पिछली जिहड़ी समें पिछला अगर सेंसस लै लईए तां उहदे मुताबिक 30 है पर अगर असीं अज दी गल करिए तां 34% दे करीब 37% दे करीब तां कल्ला दुआबे च ही है और दुआबे दे विच जिहड़ा है जिहड़ा जिहड़ी रिजर्व कम्यूनिटी है इहदे विच सब तों वड्डा चैलेंज जिहड़ी सो कॉल्ड जिहड़ी असीं अगर गल असीं कम्यूनिटी दे बेस ते गल करदे कि जट्टां नूं चैलेंज करिए जिहड़ी अदर नूं चैलेंज करिए ਤਾਂ ਜਿਹੜੀ ਜਿਹੜਾ ਦੁਆਬੇ ਦਾ ਦਲਿਤ ਹੈ ਉਹ ਮਾਲਵੇ ਦੇ ਦਲਿਤ ਦੇ ਕੰਪੈਰੀਟਿਵਲੀ ਜੱਟਾਂ ਦੇ ਬਰਾਬਰ ਇਕਨੋਮਿਕ ਮਤਲਬ ਫਾਈਨੈਂਸ਼ੀਅਲੀ ਖੜਾ ਹੋ ਚੁੱਕਾ ਹੈ ਕਿਉਂਕਿ ਉਹ ਸਾਰਾ ਦੇਸ਼ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਇਹ ਜਿਹੜੀ ਅਸਲ ਜਿਹਨਾਂ ਨੇ ਪੱਤਾ ਸੁੱਟਿਆ ਉਹ ਇੱਥੇ ਜੱਟ ਵਰਸਸ ਦਲਿਤ ਜਿਹੜੀ ਪੋਲਰਾਈਜੇਸ਼ਨ ਖੜੀ ਕਰਨਾ ਚਾਹੁੰਦੇ ਆ ਤਾਂ ਕਿ ਜਿਹੜਾ ਇਹ ਮੈਨੂੰ ਲੱਗਦਾ ਕਿ ਅੰਦੋਲਨ ਤੋਂ ਖਾਸ ਖਫਾ ਹੈ ਵੀ ਇਹ ਅੰਦੋਲਨ ਜਿਹੜਾ ਉਹ ਇਹਦੇ ਉੱਤੇ ਸੌਫਟ ਨਹੀਂ ਹੋਏ ਕਦੀ ਵੀ ਪਰ ਇਹਦੀ ਬੈਕਗਰਾਉਂਡ 'ਚ ਨਹੀਂ ਜਾਣ ਦੀ ਕੋਸ਼ਿਸ਼ ਕੀਤੀ ਗਈ ਜਿੱਦਾਂ ਮੈਂ ਸ਼ੁਰੂ 'ਚ ਕਿਹਾ ਵੀ ਇਹ 70 ਸਾਲ ਜਿਹੜਾ ਪਿਛਲੀਆਂ ਸਰਕਾਰਾਂ ਕਰਦੀਆਂ ਆਈਆਂ ਉਹ ਸਰਕਾਰ ਨੂੰ ਐਨਾਲਿਸਿਸ ਕਰਨਾ ਚਾਹੀਦਾ ਸੀ ਕਿਸਾਨਾਂ ਦੇ ਨਾਲ ਬੈਠਿਆ ਜਾਣਾ ਚਾਹੀਦਾ ਸੀ ਰਸਤਾ ਕੱਢਿਆ ਜਾ ਸਕਦਾ ਸੀ ਬੜੇ ਆਰਾਮ ਨਾਲ ਕੱਢਿਆ ਜਾ ਸਕਦਾ। ਤੋ ਮੈਨੂੰ ਲੱਗਦਾ ਵੀ ਇਹ ਸਟ੍ਰੈਟਜੀਕਲੀ ਆ ਜਿਹੜਾ ਤੁਸੀਂ ਦਲਿਤ ਵਾਲਾ ਇਸ਼ੂ ਚੁੱਕਿਆ ਜਦੋਂ ਮੈਂ ਰਿਜ਼ਰਵ ਵਾਰ ਵਾਰ ਕਹਿ ਰਿਹਾ ਕੰਸਟੈਂਸੀ। ਸੋ ਮੈਨੂੰ ਲੱਗਦਾ ਵੀ ਇਹ ਸਟ੍ਰੈਟਜੀਕਲ ਵੇ ਦੇ ਵਿੱਚ ਪੰਜਾਬ ਦੇ ਵਿੱਚ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਤਾਂ ਪੱਤਰਕਾਰ ਹੋਣ ਦੇ ਨਾਤੇ ਸਮੀਖਿਅਕ ਹੋਣ ਦੇ ਨਾਤੇ ਮੈਂ ਇਹ ਅੱਜ ਹੀ ਕਹਿਣਾ ਚਾਹੂੰਗਾ ਕਿ ਮੈਨੂੰ ਨਹੀਂ ਲੱਗਦਾ ਕਿ ਇਸ ਕਿਸਮ ਦੀ ਪੋਲਰਾਈਜੇਸ਼ਨ ਪੰਜਾਬ 'ਚ ਉਹ ਲੋਕ ਕਰ ਸਕਣਗੇ ਜਿਹੜੇ ਪੰਜਾਬ ਨੂੰ ਇੰਨਾ ਦੁਬਾਰਾ ਤੋਂ। ਤੁਸੀਂ ਦੇਖੋ ਨਾ ਅਕਾਲੀ ਦਲ ਬੀਜੇਪੀ ਨੇ ਲੰਬਾ ਸਮਾਂ 10 ਸਾਲ ਰਾਜ ਕੀਤਾ। ਇੱਕ ਮਿੰਟ ਲੈਣਾ ਚਾਹੂੰਗਾ ਤੁਹਾਡਾ ਜੀ ਜੀ ਉਹਦੇ ਵਿੱਚ ਉਹਨੇ ਇਸ ਪੋਲੀਟਿਕ ਅਲਾਇੰਸ ਨੂੰ ਹਿੰਦੂ ਸਿੰਘ ਸਿੱਖ ਅਲਾਇੰਸ ਕਰਕੇ ਹਮੇਸ਼ਾ ਪ੍ਰਚਾਰਿਆ ਔਰ ਦੈਟ ਵਾਜ਼ ਅ ਜਿਹੜਾ ਪੋਲੀਟਿਕਲ ਅਲਾਇੰਸ ਹੈ ਉਹਨਾਂ ਨੇ ਵੀ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਉਹ ਜਿਹੜੇ ਪੋਲੀਟੀਕਲ ਗਿਮਿਕਸ ਨੂੰ ਲੈ ਕੇ ਆ ਇਹਦੇ 'ਚ ਦਲਿਤਾਂ ਦਾ ਦਲਿਤਾਂ ਦੀ ਅਪਲਿਫਟਮੈਂਟ ਤਾਂ ਵੈਸੇ ਵੀ ਸਰਕਾਰਾਂ ਨੂੰ ਨਿਰੰਤਰ ਕਰਨੀ ਚਾਹੀਦੀ ਹੈ। ਸੀਐਮ ਬਣ ਕੇ ਕਿੱਦਾਂ ਹੋਏਗੀ ਜਿਹੜਾ ਅਗਰ ਤੁਸੀਂ ਪੰਜਾਬ ਦੀ ਦਲਿਤ ਲੀਡਰਸ਼ਿਪ ਨੂੰ ਦੇਖੋ ਤੇ ਲੰਬੇ ਸਮੇਂ ਤੋਂ ਤੁਹਾਨੂੰ ਇੱਕੋ ਪਰਿਵਾਰ ਹੀ ਦਿਖ ਰਿਹਾ ਜਿਹੜਾ ਜ਼ਮੀਨ ਦਾ ਦਲਿਤ ਸੀ ਉਹ ਤਾਂ ਉੱਥੇ ਦਾ ਉੱਥੇ ਹੀ ਬੈਠਾ ਉਹ ਅੱਜ ਵੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਣ ਤੇ ਪੜ੍ਹਾਈ ਕਰ ਪਾਉਂਦਾ ਉਹ ਇੰਨਾ ਇੰਨਾ ਕਾਬਲ ਇੰਨਾ ਸਕਸ਼ਮ ਨਹੀਂ ਹੋ ਸਕਿਆ ਕਿ ਉਹ ਆਪ ਪੜ੍ਹਾਈ ਜੋਗੇ ਪੈਸੇ ਵੀ ਕਮਾ
किसान मजदूर एकता की गल हो रही है, बट ये जो बयान हैगा खास करके बीजेपी वालों, ये जो मतलब अपर क्लास हिंदू एलीट जिन्होंने कहते हैं उन्होंने लैके की बैकफायर कर सकते, ये बारे गल करें। एक और छोटी जी ब्रेक लिए इतने रुकते हैं, राकेश जी कितने ना जाओ, व्यूअर्स तुसी भी जुड़ो, थोड़े कॉल जरूर चुकांगे ब्रेक तो उस पर। ब्रेक तो बाद मुड़ हाजिर हो, गल हो रही है पंजाब पॉलिटिक्स दी लेटेस्ट मोरा कह लो या तुसी कह लो शायद ऑपरचुनिटी इस कम्युनिटी नूं दिती जा रही है, लेकिन राजनीति तो डेफिनेटली खेडी जा रही। तो इस पूरे मुद्दे पर साडे नाल डिस्कशन करन लई जुड़े हैं पंजाब तो साडे गैसट फॉर द ईवनिंग राकेश शांति दूत जी। एक बार फिर राकेश जी प्रोग्राम दे विच तुहानूं स्वागत करदे हां। राकेश जी, मैं तुहाडे नाल इन जो तुसीं डिविजन्स की गल करे उहदे बारे जरूर पुछना चाहुंदी हां। भावें जिस तरह आपां किसान अंदोलन की गल की, एक इतिहासिक तौर पर इन्नी वक्री तरह प्ले आउट हो रहा है, ये किसान मजदूर एकता के नारे तुहानू लगातार सुनने मिल रहे हैं। इस अंदोलन के भावें हिंदू सिख भाईचारा हिंदू सिख मुसलमान भाईचारा वेखन मिल रहा है, बट ये जो अज साडा मुद्दा हैगा दलित कम्यूनिटी लैके, तुहाडा कहन दा भाव है कि इस चीज़ को एक स्ट्रटीजिक तौर पर इस्तेमाल किया जा रहा है कि जट दलित कम्यूनिटी के खास करके पंजाब दे विच दो वार किए जान, किसी ना किसी तरह उन्होंने वंड दिता जाए एक बारी फिर। ये बारे मैं तुहाडे नाल जरूर होर पूछना चाहती हूँ, बट कॉलरस उड़ीक रहे हैं कि उन्होंने भी गल सुनी जाए। सत श्री अकाल, तुसी ऑन एयर हो। सत श्री अकाल जी, दसो। मैं अपने राकेश जी ने एक सवाल पूछना छोटा जिहा जी। जी ਇੰਡੀਆ ਦੇ ਵਿੱਚ ਇਹਨਾਂ ਨੂੰ ਕਿੰਨੀ ਫਰੀਡਮ ਆ ਪਬਲਿਕ ਅੱਗੇ ਸੱਚ ਲਿਆਉਣ ਦੀ? ਗੁੱਡ ਕੁਐਸਚਨ, ਗੁੱਡ ਕੁਐਸਚਨ, ਥੈਂਕ ਯੂ ਸੋ ਮਚ ਰਾਕੇਸ਼ ਜੀ। ਸ਼ਮਸ਼ੇਰ ਜੀ ਪੁੱਛ ਰਹੇ ਸੀ ਕਿ ਇਸ ਵੇਲੇ ਇੰਡੀਆ ਦੇ ਵਿੱਚ ਤੁਹਾਨੂੰ ਕਿੰਨੀ ਇੱਕ ਫਰੀਡਮ ਹੈਗੀ, ਕਿੰਨੀ ਇੱਕ ਆਜ਼ਾਦੀ ਹੈ ਤੁਹਾਨੂੰ ਖੁੱਲ ਕੇ ਆਪਣੀ ਗੱਲ ਕਰਨ ਲਈ? ਬਹੁਤ ਅੱਛਾ ਤੁਸੀਂ ਇਹ ਜਿਹੜਾ ਸਵਾਲ ਚੁੱਕਿਆ। ਤਾਂ ਦੇਖੋ ਜਦੋਂ ਅਸੀਂ ਗੱਲ ਕਰਦੇ ਹਾਂ ਬਈ ਆਜ਼ਾਦੀ ਲਈ, ਦੇਖੋ ਬੋਲਣ ਲਈ, ਤਾਂ ਪੰਜਾਬ ਦੀ ਇੰਡੀਆ ਦੀ ਜਿਹੜੀ ਪੱਤਰਕਾਰ ਦੀ ਜਮਾਤ ਕਹਿ ਲਓ ਤੁਸੀਂ, ਰਾਈਟਰਸ ਕਹਿ ਲਓ, ਅਸੀਂ 1977 ਦਾ ਦੌਰ ਵੀ ਦੇਖਿਆ ਜਦੋਂ ਸੈਂਸਰ ਅਖਬਾਰਾਂ 'ਚ ਆ ਕੇ ਬੈਠ ਜਾਂਦੇ ਹੁੰਦੇ। ਅਸੀਂ ਉਹ ਵੀ ਦੌਰ ਦੇਖਿਆ ਜਦੋਂ ਸਾਨੂੰ ਧੱਕੇ ਦੇ ਨਾਲ ਕੋਈ ਖਬਰਾਂ ਲਾਉਣੀਆਂ ਪੈਂਦੀਆਂ ਸੀ, ਆ ਕੇ ਸਿੱਧੇ ਤੌਰ ਕਿਹਾ ਜਾਂਦਾ ਸੀ ਆਹ ਖਬਰਾਂ ਲਾਓ। ਤੋ ਉਹਦੇ ਵਿੱਚ ਵੀ ਜਿਹੜਾ ਹੈ ਉਹ ਜਿਹੜੇ ਭਾਰਤ ਦੇ ਜਾਂ ਸਾਡੇ ਖਾਸ ਤੌਰ ਤੇ ਮੈਂ ਪੰਜਾਬ ਦੀ ਗੱਲ ਕਰੂੰਗਾ ਵੀ ਪੱਤਰਕਾਰਾਂ ਨੇ ਕਿਤੇ ਵੀ ਸਮਝੌਤਾ ਨਹੀਂ ਕੀਤਾ ਸੀ। ਸੋ ਮੈਨੂੰ ਲੱਗਦਾ ਹੈ ਕਿ ਜਿਸ ਕਿਸਮ ਦੀਆਂ ਘਟਨਾਵਾਂ ਵਾਪਰੀਆਂ ਨੇ ਪਿਛਲੇ, ਇਹਨਾਂ ਦਾ ਸ਼ਮਸ਼ੇਰ ਜੀ ਨੇ ਬਹੁਤ ਰੈਲੀਵੈਂਟ ਸਵਾਲ ਕੀਤਾ, ਕਿਉਂਕਿ ਅਖਬਾਰਾਂ 'ਚ ਬਹੁਤ ਆਇਆ ਵੀ ਜਿੱਥੇ ਕੋਈ ਰਾਈਟਰ ਨੇ ਗੱਲ ਕੀਤੀ ਉਹ ਰਾਈਟਰ ਅੰਦਰ ਦੇ ਦਿੱਤਾ, ਜਿੱਥੇ ਕਿਤੇ ਉਹ ਸਿਰਫ ਜਸਟ ਇਹ ਕਹਿ ਗਿਆ ਕਿ ਇਹ ਲੈਫਟਿਸਟ ਹੈ। ਹੁਣ ਲੈਫਟਿਸਟ ਤੇ ਰਾਈਟਿਸਟ ਹੋਣਾ ਵੀ ਕੋਈ ਗੁਨਾਹ ਨਹੀਂ ਹੈ, ਕੋਈ ਪਾਪ ਨਹੀਂ ਹੈ, ਇਹ ਵਿਚਾਰਧਾਰਾ ਵਿੱਚ ਵਿਚਾਰਧਾਰਾ ਹੀ ਜਿਹੜੀ ਹੈ ਉਹ ਸੱਭਿਅਤਾ ਦਾ ਵਿਕਾਸ ਕਰਦੀਆਂ। ਸੋ ਇਹ ਗੱਲ ਆਫੀਸ਼ੀਅਲੀ ਤਾਂ ਬੇਸ਼ੱਕ ਨਹੀਂ ਹੈ, ਪਰ ਕਿਤੇ ਕਿਤੇ ਇਹ ਪ੍ਰਭਾਵ ਜ਼ਰੂਰ ਆਉਂਦਾ ਹੈ ਵੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਮੀਡੀਆ ਨੇ ਜਿਹੜਾ ਹੈਗਾ ਇਹ ਸਾਰੇ ਸਿਸਟਮ ਦੇ ਵਿੱਚ ਜਿਹੜਾ ਉਹ ਇਹ ਦੱਸਿਆ ਵੀ ਪੰਜਾਬ ਜਿਹੜਾ ਉਹ ਗੱਲ ਛਾਤੀ ਠੋਕ ਕੇ ਕਰਦਾ। ਸੋ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਫਰੀਡਮ ਹੈਗੀ ਹੈ, ਪੂਰੀ ਅਖਬਾਰਾਂ ਵੀ ਲਿਖ ਰਹੀਆਂ ਨੇ, ਟੈਲੀਵਿਜ਼ਨ ਵੀ ਲਿਖ ਰਹੇ ਨੇ, ਪਰ ਜਦੋਂ ਅਸੀਂ ਮਤਲਬ ਪੂਰੇ ਜਿਹੜੀ ਕੌਮੀ ਪੱਧਰ ਤੇ ਗੱਲ ਕਰਦੇ ਹਾਂ ਤੇ ਐਸੇ ਪ੍ਰਭਾਵ ਪਿਛਲੇ ਦਿਨਾਂ 'ਚ ਆਏ ਹੈ, ਔਰ ਉਹਨਾਂ ਜ਼ਿਆਦਤੀਆਂ ਦੇ ਖਿਲਾਫ਼ ਜਿਹੜਾ ਪੰਜਾਬ ਦੇ ਜਰਨਲਿਸਟਾਂ ਨੇ ਸੜਕ ਤੇ ਆ ਕੇ ਉਹਦਾ ਵਿਰੋਧ ਵੀ ਕੀਤਾ। ਸੋ ਕਿਤੇ ਕਿਤੇ ਇਹ ਪ੍ਰਭਾਵ ਐਸੀ ਫੀਲਿੰਗ ਆਉਂਦੀ ਹੈ ਵੀ ਇਸ ਵੇਲੇ ਬੋਲਣ ਦੀ ਆਜ਼ਾਦੀ ਵੀ ਨਹੀਂ ਹੈ, ਪਰ ਹਲੇ ਵੈਸਾ ਮਾਹੌਲ ਨਹੀਂ ਹੈ ਬਿਲਕੁਲ ਜੈਸਾ 1977 ਦਾ ਮਾਹੌਲ ਸੀ, ਪਰ ਇਹ ਬਣਨਾ ਨਹੀਂ ਚਾਹੀਦਾ। ਮੈਂ ਕਹੂੰਗਾ ਕਿ ਇਹ ਬਣਨਾ ਨਹੀਂ ਚਾਹੀਦਾ। ਸ਼ਮਸ਼ੇਰ ਜੀ ਨੇ ਬਹੁਤ ਅੱਛਾ ਸਵਾਲ ਚੁੱਕਿਆ, ਔਰ ਇਹ ਗੱਲ ਜਿਹੜੀ ਹੈ ਇਹ ਭਾਰਤ ਦੀ ਕੇਂਦਰ ਸਰਕਾਰ ਨੇ ਕਰਨਾ ਜ਼ਰੂਰ ਚਾਹੀਦੀ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਗਲੋਬਲ ਇਮੇਜ ਬਣਾਉਣ ਦੇ ਵਿੱਚ ਅੱਛਾ ਆਪਣਾ ਨਹੀਂ ਰਾਕੇਸ਼ ਜੀ, ਤੁਸੀਂ ਤੁਹਾਨੂੰ ਅੱਛਾ ਤੁਸੀਂ ਦਿੱਤਾ ਸੰਕੇਤ। ਨਹੀਂ ਬਿਲਕੁਲ ਰਾਕੇਸ਼ ਜੀ, ਆਈ ਮੀਨ ਆਮ ਗਲੈਡ ਤੁਸੀਂ ਇਹ ਕਿਹਾ ਪੰਜਾਬ ਦੇ ਵਿੱਚ ਭਾਵੇਂ
ਪੰਜਾਬੀ ਆਮ ਤੁਸੀਂ ਕਹਿ ਲਓ ਐਵਰੇਜ ਸਿਟੀਜ਼ਨਸ ਹੋਣ ਜਾਂ ਪੰਜਾਬੀ ਮੀਡੀਆ ਹੋਏ, ਖਾਸ ਕਰਕੇ ਪੰਜਾਬੀ ਮੀਡੀਆ ਭਾਵੇਂ ਪੰਜਾਬ 'ਚ ਹੋਏ ਜਾਂ ਬਾਹਰ, ਜਿੱਦਾਂ ਅਸੀਂ ਹੈਗੇ ਆਪਾਂ ਖੁੱਲ੍ਹ ਕੇ ਗੱਲ ਕਰਦੇ ਹਾਂ, ਬਟ ਇਸ ਵੇਲੇ ਤਾਂ ਸਥਿਤੀ ਇਹ ਬਣ ਗਈ ਹੈ ਕਿ ਇੰਡੀਆ ਦੇ ਵਿੱਚ ਤੁਸੀਂ ਕਾਓ ਡੰਗ ਨੂੰ ਕੋਵਿਡ ਦਾ ਕਿਓਰ ਅਗਰ ਨਹੀਂ ਕਹਿੰਦੇ ਤਦ ਵੀ ਤੁਹਾਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਆ। ਸੋ ਆਈ ਕੈਨ ਅੰਡਰਸਟੈਂਡ ਸ਼ਮਸ਼ੇਰ ਜੀ ਦੀ ਕੀ ਉਹਨਾਂ ਦੀ ਚਿੰਤਾ ਕਿਸ ਐਂਗਲ ਤੋਂ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸ਼ਮਿਤਾ ਜੀ। ਸਤਿ ਸ਼੍ਰੀ ਅਕਾਲ ਡਾਕਟਰ ਬਾਜਵਾ, ਦੱਸੋ। ਹਾਂਜੀ, ਮੈਂ ਸਾਰੇ ਤੁਹਾਡੇ ਸਰੋਤਿਆਂ ਨੂੰ ਔਰ ਰਕੇਸ਼ ਜੀ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਮੈਂ ਜਿਹੜਾ ਸਵਾਲ ਕਰੂੰਗਾ ਥੋੜ੍ਹਾ ਜਿਹਾ ਦੋ ਪਾਰਟ 'ਚ ਕਰੂੰਗਾ ਜੀ। ਪਹਿਲਾਂ ਜਿਵੇਂ ਉਹਨਾਂ ਨੇ ਵੀ ਭੂਮਿਕਾ ਦੱਸੀ ਹੈ, ਮੈਂ ਉਹਦੇ 'ਚ ਥੋੜ੍ਹਾ ਜਿਹਾ ਐਡ ਕਰ ਦੇਣਾ ਵੀ ਜਿਹੜੇ ਇੰਡੀਆ ਦੇ ਪਹਿਲੇ 30 ਸਾਲ ਸੀ ਸਾਰੀਆਂ ਸਟੇਟਾਂ 'ਚ, ਉਹ ਜਿਹੜਾ ਦਲਿਤ ਵੋਟ ਸੀ ਉਸ ਟਾਈਮ 'ਚ ਇੱਕ ਕਾਂਗਰਸ ਦਾ 95% ਵੋਟ ਉਹਨਾਂ ਦਾ ਹੁੰਦਾ ਸੀ। ਔਰ ਪਹਿਲੀ ਵਾਰੀ ਜਦੋਂ ਬਾਬੂ ਜਗਜੀਵਨ ਰਾਮ ਅਤੇ ਇੰਦਰਾ ਗਾਂਧੀ ਦੀ ਥੋੜ੍ਹੀ ਆਪਸ 'ਚ ਕੱਟਪੱਟ ਹੋਈ ਐਮਰਜੈਂਸੀ ਦੇ ਦਿਨਾਂ 'ਚ, ਅਤੇ ਵੋਟ ਥੋੜ੍ਹਾ ਟੁੱਟਿਆ। ਫਿਰ ਇਹ ਕੰਸੋਲੀਡੇਟ ਨਹੀਂ ਹੋਇਆ। ਫਿਰ ਕਾਂਸ਼ੀ ਰਾਮ ਨੇ ਪੰਜਾਬ 'ਚ ਲੇਟ 80s ਅਰਲੀ 90s 'ਚ ਇਹਨੂੰ ਕੰਸੋਲੀਡੇਟ ਕੀਤਾ ਜੀ। ਹਾਂਜੀ, ਉਹ ਕੰਸੋਲੀਡੇਟ ਕਰਕੇ ਉਦੋਂ ਇੱਕ BS4 ਪਾਰਟੀ ਬਣੀ ਸੀ, ਉਹ ਕੋਈ 18-20-21 MLA ਜਿੰਨੇ ਕੁ ਅੱਜ ਕੱਲ੍ਹ ਆਪ ਦੇ ਉਹਨੇ ਲੈ ਗਏ ਸੀ। ਹੁਣ ਮੈਂ ਆਉਣ ਲੱਗਿਆ ਹੁਣ ਵਾਲੀ ਗੱਲ 'ਤੇ। ਦੇਖੋ, ਇਹ ਸਾਰੀਆਂ ਪਾਰਟੀਆਂ ਨੇ ਇੰਨਾ ਕੀਤਾ, ਅੱਜ ਕਹਿ ਰਹੇ ਹਾਂ ਤੁਹਾਨੂੰ CM ਬਣਾ ਦਿਆਂਗੇ, ਡਿਪਟੀ CM ਬਣਾ ਕਰਨਾ ਕੁਰਨਾ, ਤਾਂ ਇਹਨਾਂ ਨੇ ਪੁਰਾਣੀ ਹਿਸਟਰੀ ਤਾਂ ਇਹੀ ਗਵਾ ਦਿੰਦੀ ਹੈ ਵੀ ਇੱਕ ਦਿਨ ਦਲਿਤ ਇਹਨਾਂ ਨੂੰ ਚੇਤੇ ਆਉਂਦੇ ਆ ਆਪਣੇ ਸ਼੍ਰੀ ਅੰਬੇਦਕਰ ਦੇ ਜਨਮ ਦਿਨ 'ਤੇ, ਬਾਕੀ ਇਹ ਕੁਛ ਨਹੀਂ ਕਰਦੇ। ਪਰ ਮੈਂ ਹੁਣ ਇਹ ਕਹਿਣਾ ਚਾਹੁੰਦਾ, ਜਿਵੇਂ ਰਕੇਸ਼ ਜੀ ਕਹਿ ਰਹੇ ਸੀ ਔਰ ਹੋਰ ਵੀ, ਬਈ ਸਿਆਸਤ ਇੱਕ ਐਸੀ ਗੇਮ ਹੈ, ਇਹਦੇ 'ਚ ਕੋਈ ਕਿਸੇ ਨੂੰ ਨਹੀਂ ਦਿੰਦਾ। ਦੇਖੋ, ਅੱਜ ਦੇ ਦਿਨ 'ਚ ਇਹ ਇਲੈਕਸ਼ਨ ਇੱਕ ਬੜੀ ਅਜੀਬ ਇਲੈਕਸ਼ਨ ਹੋਏਗੀ ਪੰਜਾਬ 'ਚ। ਇਹਦਾ ਪਹਿਲਾ ਤਾਂ ਇਹ ਹੋਏਗਾ ਕਿ ਜਿਹੜੀ ਪਾਰਟੀ ਵੀ ਜਿੱਤੇਗੀ ਉਹ ਇੱਕ ਬੜੇ ਲੋ ਪਰਸੈਂਟੇਜ ਵੋਟ ਉਹਨੂੰ ਪੈਣਾ, ਇੱਕ ਤਾਂ ਇਹ ਗਿਵਨ ਹੈ। ਹੁਣ ਅੱਗੋਂ ਐਂ ਆਉਂਦਾ ਵੀ ਕਿਸਾਨ ਅੱਜ ਬੜਾ ਦੁਖੀ ਹੈ, ਅਕਾਲੀਆਂ ਤੋਂ ਵੀ, ਕਾਂਗਰਸ ਤੋਂ ਵੀ, ਇੰਡੀਆ ਗਵਰਨਮੈਂਟ ਤੋਂ ਵੀ, ਔਰ ਜਿਹੜਾ ਦਲਿਤ ਹੈ ਇਹਨੂੰ ਅੱਜ ਤੱਕ ਕਦੀ ਕੱਖ ਮਿਲਿਆ ਹੀ ਨਹੀਂ। ਮੈਂ ਇਹ ਚਾਹੁੰਦਾ ਕਿ ਕਿਸਾਨ ਅੱਗੇ ਲੱਗਣ, ਆਪਣਾ ਟਾਈਮ ਆ ਗਿਆ ਉਹਨਾਂ ਦਾ, ਔਰ ਉਹ ਆਪਣੇ ਦਲਿਤਾਂ ਨੂੰ ਨਾਲ ਲੈਣ। ਸੋ ਇਹ ਕੰਮ ਐਵੇਂ ਬਣੇ, ਦਲਿਤ ਕਿਸਾਨ ਅਤੇ ਜਿਹੜੇ ਡਿਸਗਰੰਟਲਡ ਅਕਾਲੀ ਕਾਂਗਰਸ ਅਤੇ ਆਪ ਦੇ ਲੀਡਰ, ਇਹ ਜਿਹੜੀ ਅਗਰ ਕੰਬੀਨੇਸ਼ਨ ਬਣ ਜਾਏ ਮੇਰੇ ਹਿਸਾਬ 'ਚ ਜਿੱਤ ਸਕਦੀ ਹੈ। ਥੈਂਕ ਯੂ ਜੀ। ਥੈਂਕ ਯੂ ਸੋ ਮਚ ਰਾਕੇਸ਼ ਜੀ। ਤੁਹਾਨੂੰ ਲੱਗਦਾ ਕਿ ਪੋਟੈਂਸ਼ੀਅਲ ਹੈਗਾ ਕਿ ਅੱਜ ਦੀ ਡੇਟ ਦੇ ਵਿੱਚ ਇਸ ਤਰ੍ਹਾਂ ਦੀ ਇਨਵਾਇਰਮੈਂਟ ਬਣ ਚੁੱਕੀ ਹੈ ਕਿ ਇੱਕ ਨਵੀਂ ਪਾਰਟੀ ਕਿਸਾਨ ਦਲਿਤ ਮਜ਼ਦੂਰ ਇਸ ਤਰ੍ਹਾਂ ਦੇ ਗਰੁੱਪ ਦੀ ਬਣ ਸਕਦੀ ਹੈ ਖਾਸ ਕਰਕੇ ਪੰਜਾਬ ਦੇ ਵਿੱਚ? ਦੇਖੋ, ਅਸੀਂ ਕੋਸ਼ਿਸ਼ ਤਾਂ ਅਲੱਗ ਅਲੱਗ ਸੈਕਟ ਕਰ ਰਹੇ ਨੇ, ਕੋਈ ਮਤਲਬ ਕਿਤੇ ਖੁੱਲ ਕੇ ਵੀ ਗੱਲਾਂ ਆਈਆਂ, ਕਿਤੇ ਥੋੜ੍ਹਾ ਪਰਦੇ ਦੇ ਪਿੱਛੇ ਵੀ ਚੱਲ ਰਹੀਆਂ। ਪਰ ਇਹ ਜਿਹੜੀ ਕਿਉਂਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਨਾ, ਜਿਹੜੀ ਅਸੀਂ, ਤੁਸੀਂ ਕਾਂਗਰਸ ਦੀ ਗੱਲ ਕਰ ਲਓ, ਅੱਜ ਕਾਂਗਰਸ ਦੇ ਵਿੱਚ ਹਰ ਆਦਮੀ ਜਿੱਦਾਂ ਕੁਲਜੀਤ ਸਿੰਘ ਸਿੱਧੂ ਸਪੋਜ਼ ਕਰੋ, ਅੱਜ ਕੱਲ੍ਹ ਉਹ ਬਹੁਤ ਮੁਹਰ ਹੋਏ ਹੋਏ ਨੇ, ਤਾਂ ਉੱਥੇ ਵੀ ਜਿਹੜਾ ਉਹਨੂੰ ਰੋਕਣ ਲਈ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਫੌਰੀ ਤੌਰ ਦੇ ਉੱਤੇ ਜਿਹੜੇ ਮਤਲਬ ਆਪਣੇ ਜੋ ਇੰਟਰਨਲ ਗੱਲ ਹੈ, ਮਤਲਬ ਸਾਹਮਣੇ ਤਾਂ ਆਉਂਦਾ ਕਿ ਅਮਰਿੰਦਰ ਸਿੰਘ ਦੇ ਖਿਲਾਫ਼ ਬਗਾਵਤ ਹੋਣ ਲੱਗ ਪਈ ਹੈ, ਪਰ ਉਹਨੇ ਵੀ ਆਪਣੇ ਜਿਹੜੇ ਰਿਜ਼ਰਵ ਮਤਲਬ ਕਮਿਊਨਿਟੀ ਦੇ ਜਿਹੜੇ ਲੀਡਰਸ ਆ ਜਾਂ ਮੰਤਰੀ ਆ, ਉਹਨਾਂ ਨੂੰ ਅਲੱਗ ਤੋਂ ਮੀਟਿੰਗ ਕਰਾਈ ਵੀ ਦਲਿਤਾਂ ਨੂੰ ਕੀ ਦਿੰਦੇ ਜੇ। ਉਹਦਾ ਮਤਲਬ ਇਹ ਹੈ ਕਿ ਉਹ ਵੀ ਅਸਲ 'ਚ ਜਿਹੜਾ ਜੱਟ ਵਰਸਿਸ ਉਹਦਾ ਸੀ ਨਾ, ਕਿ ਜੇ ਡਿਪਟੀ CM ਸਾਨੂੰ ਬਣਾਉਣਾ ਹੀ ਪੈਣਾ ਤਾਂ ਫਿਰ ਨਵਜੋਤ ਸਿੰਘ ਸਿੱਧੂ ਕਿਉਂ ਬਣਨਾ ਚਾਹੀਦਾ, ਉਹਨੇ ਇੱਕ ਉਹਨੂੰ ਡਿਫਿਊਜ਼ ਕੀਤਾ ਨਵਜੋਤ ਦੀ ਉਦੋਂ ਜਿਹੜੀ। ਦੂਸਰਾ ਜਿਹੜਾ ਭਾਈ ਸਾਹਿਬ ਨੇ ਗੱਲ ਕੀਤੀ ਹੁਣੇ ਜਿਹੜੇ ਫਾਲੋ ਕਰਦੇ ਕਿ ਜਿਹੜੇ ਦਲਿਤ ਦੇਖੋ, ਬਾਬੂ ਜਗਜੀਵਨ ਰਾਮ ਉਹਨਾਂ ਦਾ ਉਹਨਾਂ ਨੇ ਜ਼ਿਕਰ ਕੀਤਾ, ਪੰਜਾਬ ਤੋਂ ਵੀ ਦਲਿਤਾਂ ਦੇ ਬਹੁਤ ਵੱਡੇ ਲੀਡਰ ਜਿਹੜੇ ਆ ਸੈਂਟਰ 'ਚ ਵੀ ਰਹੇ। ਪਰ ਮੈਂ ਇਹ ਗੱਲ ਇੱਕ ਨਵਾਂ ਸਵਾਲ ਖੜਾਉਂਦਾ ਕਿ ਉਹਨਾਂ ਲੀਡਰਸ ਨੇ ਪੰਜਾਬ ਦੇ ਜਿਹੜੇ ਦਲਿਤ ਕਮਿਊਨਿਟੀ ਹੈ ਜਾਂ ਜਿਹੜੀ ਰਿਜ਼ਰਵ ਕਮਿਊਨਿਟੀ ਹੈ, ਉਹਨਾਂ ਦੀ ਅਪਲਿਫਟਮੈਂਟ ਕਿੰਨੀ ਕਿਹਦੀ ਜਵਾਬਦਾਰੀ ਉਹਨਾਂ ਦੀ ਵੀ ਬਣਦੀ ਹੈ। ਸੋ ਅਗਰ ਪੋਲੀਟੀਕਲ ਟਰਮਸ 'ਤੇ ਗੱਲ ਕਰੀਏ ਤਾਂ ਜਿਸ ਵੇਲੇ ਇਹ ਨਿਸ਼ਚਿਤ ਤੌਰ 'ਤੇ ਕਿਤੇ ਨਾ ਕਿਤੇ ਦਿਖ ਰਿਹਾ ਹੈ ਕਿ ਜਿਹੜੀ ਜਮਾਤ ਮਜ਼ਦੂਰ ਔਰ ਕਿਸਾਨ ਦੀ ਆ, ਉਹ ਅੰਦੋਲਨ 'ਚ ਇਕੱਠੀ ਬੈਠੀ ਹੈ, ਇਕਜੁੱਟ ਹੋ ਕੇ ਬੈਠੀ ਹੈ, ਇਸੇ ਕਰਕੇ ਤਾਂ ਉਹ ਪੋਲਰਾਈਜੇਸ਼ਨ ਦਾ ਕਾਰਡ ਖੇਲਿਆ ਜਾ ਰਿਹਾ ਵੀ ਅਸੀਂ ਦਲਿਤ ਬਣਾਵਾਂਗੇ। ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਅਗਰ ਉਹ ਇਕੱਠ ਬਣਿਆ ਰਹਿੰਦਾ, ਅਗਰ ਉਹ ਇਕੱਠ ਬਣਿਆ, ਦੇਖੋ ਨਾ ਸ਼ੁਰੂ 'ਚ ਕਿਸਾਨ ਅੰਦੋਲਨ ਨੂੰ ਉਹਨਾਂ ਨੇ ਪਹਿਲਾਂ ਇੱਕ ਜਿਹੜਾ ਉਹ ਇੱਕ ਜਿਹੜਾ ਸੈਪਰੇਟਿਸਟ ਜਿਹੜਾ ਇੱਕ ਅੰਦੋਲਨ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਹ ਦਿਸ ਇਜ਼ ਦਾ ਫਸਟ ਟਾਈਮ ਕਿ ਪੰਜਾਬ ਦੇ ਲੋਕਾਂ ਨੇ ਕਿਹਾ ਨਹੀਂ, ਸਾਡੀ ਆਈਡੈਂਟੀ ਪੰਜਾਬੀ ਹੈ, ਵੀ ਆਰ ਨਾਟ ਹਿੰਦੂ ਸਿੱਖਸ। ਇਹ
एक खुल के गल आई पंजाब सिविल सोसाइटी नाम की ऑर्गेनाइजेशन से जिन्हें खुल के कहा सानू यह दसो 17 साल पंजाब को दिता की है पंजाब को खोया ही खोया तो मैं लगता है कि ऐसी पोलराइजेशन तो नहीं होगी पर अगर सरकार ने केंद्र की सरकार ने कुछ किसानों के नाल ठीक तरीके हले भी गलबात ना की तो पोलिटिकल वैक्यूम क्रिएट होया हुआ जिसे करके क्योंकि सारिया ही पार्टियां तो लगभग विश्वास उठा तो मैं लगता है भी कितने ना कि एक नवा पार्टी जी उदय जरूर होएगा पर दूसरी गल है क्योंकि पंजाब जो तीन सैक्ट जो तीन खिते जिदा है मालवा माझा दुआबा की गल करते हैं तो कितने ऐसा जब दुआबे चले तक आम आदमी पार्टी का वो स्टेटस नहीं बन सकिया जो है तो जिस तरह भाई साहब ने कहा कि अगर अलायंस हो जाता है तो अलायंस हो जाता है तो एक बड़ी चुनौती सामने आएगी पर मैं ये लगता है कि कितने पंजाब एपो जे माहौल पहली बारी जो पंजाब शायद ऐसा ना हो कि पंजाब एक संघ विधानसभा चले जाए तो पंजाबियों की फिर मुश्किल खड़ी हो जाए जो इन्होंने दलित वोटा की गल जी पंजाब जी कांग्रेस पार्टी वो लंबे समय तो हले तक जो कही एक पिछला एक समय छड़ती है जो जो काशी राम जी ने ऑर्गेनाइज किए उदो भी एक तरह की पोलराइजेशन हुई थी बट उसके बावजूद जिस जो काशी राम जी की मूवमेंट तो बाद मायावती की जी भूमिका उस तो बाद जो सारी मूवमेंट टूटी है तो बहुते दलितों की जी वापसी है वो कांग्रेस वल ही हुई है हूँ आम आदमी पार्टी के आने थोड़ा नवी नवी गल है पर मोदी जी जुमले सुना के तो पीएम बन गया सिगा जी ते कैप्टन साहब गोटका साहब दी सौ चुके सीएम बन गया सिगा जी ते 74 साल हो गए आज तक किन्ने सीएम आए आ पंजाब दे किसे नु चेता नहीं आया डेप्टी सीएम दा जा सीएम दा ਉਹ ਡੈਪਟੀ ਸੀਐਮ ਤਾਂ ਸੀਐਮ ਤਾਂ ਵੱਡੀ ਗੱਲ ਆ ਉਹ ਹਜੇ ਤੱਕ ਪੰਜਾਬ ਦਾ ਚੀਫ ਸੈਕਟਰੀ ਤੇ ਡੀਜੀਪੀ ਨਹੀਂ ਲਾ ਸਕੇ ਜੀ ਹਾਂਜੀ ਜੀ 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 ਉਹ ਹਜੇ ਤੱਕ ਕੋਈ ਵੀ ਮੁੱਖ ਮੰਤਰੀ ਪੰਜਾਬ ਦੇ ਵਿੱਚ ਚੀਫ ਸੈਕਟਰੀ ਤੇ ਡੀਜੀਪੀ ਨਹੀਂ ਲਾ ਸਕੇ ਜੀ ਤਾਂ ਮੁੱਖ ਮੰਤਰੀ ਦਾ ਬਾਅਦ ਦੀ ਗੱਲ ਆ ਜੀ ਬਿਲਕੁਲ ਬਿਲਕੁਲ ਹੁਣ ਵੀ ਪੰਜਾਬ ਦੇ ਵਿੱਚ ਚੀਫ ਸੈਕਟਰੀ ਬਿਨੀ ਮਹਾਜਨ ਆ ਤੇ ਡੀਜੀਪੀ ਉਹਦੇ ਘਰ ਵਾਲਾ ਦਿਨਕਰ ਗੁਪਤਾ ਆ ਜੀ ਦੋ ਪੋਸਟਾਂ ਉਹਨਾਂ ਨੂੰ ਘਰ ਚ ਦਿੱਤੀਆਂ ਹੋਰ ਉੱਥੇ ਆਈਏਐਸ ਅਫਸਰ ਕੋਈ ਨਹੀਂ ਜੀ ਆਈਪੀਐਸ ਅਫਸਰ ਕੋਈ ਨਹੀਂ ਨਹੀਂ ਬਿਲਕੁਲ ਬਿਲਕੁਲ ਗਲਤ ਹੋਣੇ ਬਿਲਕੁਲ ਗਲਤ ਨਹੀਂ ਤੁਸੀਂ ਇਹੀ ਇਹੀ ਤੁਸੀਂ ਮੈਂ ਯੂ نو ਤੁਹਾਡੇ ਪੂਰੀ ਗੱਲ ਦਾ ਇੱਕ ਕੰਕਲੂਜਨ ਇੱਥੇ ਡਰਾ ਕਰਦੀ ਹਾਂ ਕਿ ਮਤਲਬ ਇਹ ਖੋਖਲੇ ਵਾਅਦੇ ਇੱਕ ਕਿਸਮ ਦੇ ਦਿੱਤੇ ਜਾ ਰਹੇ ਹੈ ਬਟ ਦੇਖ ਰਹੇ ਕਿ ਦਲਿਤ ਕਮਿਊਨਿਟੀ ਕਿਸ ਤਰ੍ਹਾਂ ਇਹਨਾਂ 'ਤੇ ਰਿਸਪੋਂਡ ਕਰਦੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਆਉਂਦੇ ਹੋ ਹੈਲੋ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਹੋ ਮੈਂ ਜੀ ਡਾਕਟਰ ਕਾਲੋ ਬਰਕਲੇ ਤੋਂ ਸਤਿ ਸ਼੍ਰੀ ਅਕਾਲ ਡਾਕਟਰ ਕਾਲੋ ਜੀ ਤੁਹਾਡਾ ਸਵਾਗਤ ਪ੍ਰੋਗਰਾਮ ਦੇ ਵਿੱਚ ਦੱਸੋ ਜੀ ਦੇਖੋ ਇਹ ਸਾਰਾ ਹੀ ਇਹਨਾਂ ਦਾ ਪੋਲੀਟੀਕਲ ਗਰੀਡ ਦਾ ਜੁਮਲਾ ਜੇ ਮੈਂ ਉਹ ਸ਼ਬਦ ਨਹੀਂ ਵਰਤੂੰਗਾ ਜਿਹੜੇ ਗਰੀਬਾਂ ਨੂੰ ਉੱਤੇ ਚੱਕਣਾ ਇਹਨਾਂ ਨੂੰ ਚਾਹੀਦਾ ਜਿਹੜੇ ਗੌਰਮੈਂਟ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਆ ਉਹਨਾਂ ਦਾ ਐਜੂਕੇਸ਼ਨ ਦਾ ਮਿਆਰ ਉੱਚਾ ਕਰਨ ਸੋ ਦੇ ਕੈਨ ਕੰਪੀਟ ਵਿਦ ਆਲ ਆਫ ਅਸ ਬਿਲਕੁਲ ਦੇਖੋ ਮੈਂ ਵੀ ਉਹ ਤੱਪਣਾ ਵਾਲੇ ਸਕੂਲਾਂ 'ਚ ਪੜ੍ਹਿਆ ਜਿੱਥੇ ਕਮਰਾ ਨਹੀਂ ਸੀ ਤੇ ਇਹਨਾਂ ਨੂੰ ਇਲੈਕਸ਼ਨ ਵੇਲੇ ਤਾਂ ਕੁਛ ਨੂੰ ਬਣਾ ਦਾਂਗੇ ਤੇ ਮੈਂ ਇਸ ਸ਼੍ਰੇਣੀ ਦੇ ਵੀ ਪੋਲੀਟੀਸ਼ੀਅਨਾਂ ਦੇ ਘਰੇ ਗਿਆ ਦੇ ਆਰ ਨੋ ਡਿਫਰੈਂਟ ਦੇ ਆਰ ਜਸਟ ਐਸ ਜੈਕਲਸ ਐਸ ਆਲ ਦੀਸ ਪੋਲੀਟੀਸ਼ੀਅਨਸ ਸੋ ਤੁਸੀਂ ਥੋੜੇ ਜਿਹੇ ਜੈਕਲਸ ਨੂੰ ਨਾ ਲੱਭੋ ਸਾਰੀ ਸ਼੍ਰੇਣੀ ਨੂੰ ਸਾਰੇ ਮੁਲਕ ਨੂੰ ਉੱਪਰ ਚੱਕੋ ਮੇਰੀ ਸ਼ਾਇਦ ਗੱਲ ਕਿਸੇ ਨੂੰ ਪਸੰਦ ਨਾ ਆਵੇ ਅੱਛਾ ਜੀ ਵਾਹਿਗੁਰੂ ਜੀ ਕਾ ਖਾਲਸਾ ਐਂਡ ਜੈ ਹਿੰਦ ਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਸੋ ਮਚ ਡਾਕਟਰ ਕਾਲੋ ਰਾਕੇਸ਼ ਜੀ ਪੁਆਇੰਟਸ ਤਾਂ ਬਹੁਤ ਜ਼ਿਆਦਾ ਸਾਡੇ ਕਾਲਰਸ ਨੇ ਇੱਥੇ ਰੱਖੇ ਹੈ ਸਾਡੇ ਲਈ ਬਟ ਸਾਨੂੰ
ਇੱਥੇ ਇੱਕ ਛੋਟੀ ਜਿਹੀ ਬ੍ਰੇਕ ਰੱਖਣੀ ਪੈ ਰਹੀ ਹੈ। ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਜੋ ਬਾਕੀ ਕਾਲਰਸ ਹੋਲਡ 'ਤੇ ਪਲੀਜ਼ ਬੇਨਤੀ ਕਰਦੇ ਹਾਂ ਹੋਲਡ 'ਤੇ ਰਹੋ, ਤੁਹਾਡੀ ਕਾਲ ਵੀ ਚੁੱਕਾਂਗੇ ਅਤੇ ਗੱਲ ਇਸ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਉਸ ਬਾਅਦ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ, ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ, ਅਤੇ ਅੱਜ ਇਹੀ ਗੱਲ ਹੋ ਰਹੀ ਹੈ ਕਿ ਪੰਜਾਬ ਦੇ ਜੋ ਤੁਸੀਂ ਕਹਿ ਲਓ ਪੋਲੀਟੀਸ਼ੀਅਨ ਕਹਿ ਲਓ ਲੀਡਰਸ ਕਹਿ ਲਓ ਜੋ ਕਿਸਾਨ ਪਰਿਵਾਰ ਤੋਂ ਆਉਂਦੇ ਹੋਏ, ਉਹਨਾਂ ਨੇ ਪੰਜਾਬ ਲਈ ਕੀ ਕੀਤਾ, ਪੰਜਾਬ ਦੇ ਵੱਖ ਵੱਖ ਕਮਿਊਨਿਟੀਜ਼ ਲਈ ਕੀ ਕੀਤਾ ਅਤੇ ਕੀ ਕਰ ਸਕਦੇ ਆਉਣ ਵਾਲੇ ਸਮੇਂ ਦੇ ਵਿੱਚ, ਜੋ ਉਹਨਾਂ ਦੇ ਵਾਅਦੇ ਹੈ ਕੀ ਉਹ ਉਹਨ ਵਾਅਦਿਆਂ ਨੂੰ ਪੂਰਾ ਕਰ ਵੀ ਸਕਦੇ ਹੈ। ਰਾਕੇਸ਼ ਸ਼ਾਂਤੀ ਦੂਜੀ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ ਤੁਹਾਨੂੰ। ਰਾਕੇਸ਼ ਜੀ, ਦੋ ਤਿੰਨ ਕੁਐਸਚਨ ਸਾਡੇ ਮਤਲਬ ਪੂਰੀ ਤਰ੍ਹਾਂ ਗੱਲ ਨਹੀਂ ਹੋਈ, ਮੈਂ ਜ਼ਰੂਰ ਸਮਾਪਤੀ ਵਿੱਚ ਤੁਹਾਡੇ ਨਾਲ ਰੱਖਣਾ ਚਾਹੁੰਦੀ ਹਾਂ, ਬਟ ਕਾਲਰਸ ਨੂੰ ਮੈਂ ਆਫਕੋਰਸ ਪ੍ਰਾਇਓਰਟੀ ਦਿੰਦੀ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦੱਸੋ। ਬੇਨਤੀ ਹੈ ਆਸ਼ੁਤਾ ਜੀ, ਬਹੁਤ ਸੋਹਣਾ ਤੁਸੀਂ ਮੁੱਦਾ ਲਿਆਂਦਾ, ਹੁਣ ਵੇਲੇ ਦੀ ਲੋੜ ਸੀ ਇਹੋ। ਥੈਂਕ ਯੂ ਜੀ। ਪੰਜਾਬ ਨੂੰ ਜਿਵੇਂ ਪਹਿਲੇ ਵੀ ਡਾਕਟਰ ਸਾਹਿਬ ਨੇ ਕਿਹਾ ਵੀ ਬਰਬਾਦ ਕਰਨ ਲਈ ਬਾਰ ਬਾਰ ਵੰਡਿਆ ਗਿਆ 47 ਤੋਂ ਲੱਗ ਕੇ, ਔਰ ਉਸ ਤੋਂ ਬਾਅਦ ਇਹਦੀ ਰੀੜ੍ਹ ਦੀ ਹੱਡੀ ਹੈ ਕਿਸਾਨੀ, ਇਹ ਹੱਡੀ ਰੀੜ੍ਹ ਦੀ ਹੱਡੀ ਤੋੜਨ ਲਈ ਹੁਣ ਇਹ ਤਿੰਨ ਬਿੱਲ ਲੈ ਆਉਂਦੇ, ਤੇ ਹੁਣ ਤੀਸਰਾ ਮੁੱਦਾ ਹੈਗਾ ਇਹ ਭਾਜਪਾ ਦਾ ਇਸ ਵੇਲੇ, ਜਿਵੇਂ ਕਿ ਉਹਨਾਂ ਦੇ ਲੀਡਰ ਬਾਰ ਬਾਰ ਕਹਿੰਦੇ ਆ ਪੰਜਾਬ 'ਚ ਇਲੈਕਸ਼ਨ ਲੜਾਂਗੇ ਔਰ ਮੁੱਖ ਮੰਤਰੀ ਵੀ ਬਣਾਵਾਂਗੇ, ਉਹਦੇ ਲਈ ਉੱਤੋਂ ਫੀਲਰ ਸਿੱਟ ਰਹੇ ਆ ਦਿੱਲੀ ਤੋਂ, ਕਦੇ ਅਕਾਲੀ ਦਲ ਨੂੰ ਵੰਡਿਆ ਗਿਆ, ਫਿਰ ਕਾਂਗਰਸ ਨੂੰ ਉਹ 'ਚ ਸਿੱਟ ਦਿੱਤਾ, ਫਿਰ ਕਿਸੇ ਹੋਰ 'ਤੇ ਵੀ ਸਿੱਟਣਗੇ, ਉਹ ਪੰਜਾਬ 'ਚ ਹੁਣ ਰੌਲ ਕਚੌਲਾ ਪਾ ਕੇ ਉੱਦਾਂ ਵੋਟਾਂ ਨਾਲ ਉਹਨੂੰ ਕਦੇ ਰਾਜ ਨਹੀਂ ਮਿਲਣਾ, ਉਹ ਕਦੇ ਕੋਈ ਪੱਤਾ ਖੇਡਣਗੇ ਕੋਈ ਪੱਤਾ ਖੇਡਣਗੇ, ਰੌਲ ਕਚੌਲਾ ਪਾਉਣਗੇ, ਜੇ ਕੋਈ ਬਣ ਜਾਊ ਤਾਂ ਆਪਣੀ ਮਰਜ਼ੀ ਦਾ ਬਣਾਉਣਗੇ, ਨਹੀਂ ਤਾਂ ਇੱਕ ਗਵਰਨਰ ਦਾ ਰਾਜ ਜਿਹੜਾ ਉਹਨਾਂ ਦਾ ਰਾਜ ਹੋਊਗਾ ਉਹ ਕਰਨਗੇ, ਉਹ ਇੱਦਾਂ ਦੀ ਇੱਥੇ ਸਰਕਾਰ ਬਣਾਉਣਗੇ, ਹੋਰ ਕੋਈ ਤਰੀਕਾ ਨਹੀਂ ਉਹਨਾਂ ਦੇ ਰਾਜ ਕਰਨ ਦਾ। ਇਹ ਲੀਡਰ ਜੇ ਸਾਡੇ ਨਾ ਸਮਝੇ, ਇਹ ਲੀਡਰ ਔਰ ਕਿਸਾਨ ਵੀ ਸਾਡੇ, ਜੇ ਕਿਸਾਨਾਂ ਨੇ ਹੋਣਾ ਇੱਕ ਪਾਰਟੀ ਮਗਰ ਕੋਈ ਪਾਰਟੀ ਹੋਵੇ ਉਹਦੇ ਮਗਰ ਡੱਟ ਕੇ ਖੜਨ, ਤਾਂ ਇਹ ਸਰਕਾਰ ਆਪਣੀ ਮਰਜ਼ੀ ਮਿਲਾ, ਨਹੀਂ ਤਾਂ ਪੰਜਾਬੀਆਂ ਦੇ ਹੱਥੋਂ ਉਹ ਸਭ ਕੁਛ ਨਿਕਲ ਜਾਊ, ਚਾਹੇ ਮੁੱਖ ਮੰਤਰੀ ਕੋਈ ਵੀ ਬਣੇ। ਥੈਂਕ ਯੂ ਸੋ ਮੱਚ ਤੁਹਾਡੇ ਇੰਨੇ ਪੈਸ਼ਨੇਟ ਵਿਚਾਰਾਂ ਲਈ। ਰਾਕੇਸ਼ ਜੀ, ਇੱਕ ਵਾਰੀ ਫਿਰ ਇਸ ਚੀਜ਼ ਦਾ, ਇਸ ਅਗਰ ਆਪਾਂ ਪੱਤਾ ਕਹਿ ਲਈਏ ਇਸ ਸਟਰੈਟਜੀ ਦਾ, ਪ੍ਰੋਜ਼ ਐਂਡ ਕੌਨਸ ਤੁਸੀਂ ਸਾਨੂੰ ਦੱਸੋ, ਜੋ ਇਹ ਦਲਿਤ ਕਮਿਊਨਿਟੀ ਹੈ ਇਹਨਾਂ ਨੂੰ ਇੱਕ ਪਾਸੇ ਖਿੱਚਣ ਦੇ ਵਿੱਚ ਸਭ ਤੋਂ ਜ਼ਿਆਦਾ ਫਾਇਦਾ ਕਿਹਦਾ ਹੋ ਸਕਦਾ ਹੈ ਅਤੇ ਸਭ ਤੋਂ ਜ਼ਿਆਦਾ ਨੁਕਸਾਨ? ਦੇਖੋ, ਫਾਇਦਾ ਜਿਹੜਾ ਹੈ ਉਹ ਜਿੱਦਾਂ ਹੁਣ ਇਹ ਲਾਸਟ ਕਾਲਰ ਹੈ, ਇਹਨਾਂ ਦਾ ਅਨਾਲਿਸਿਸ ਬਹੁਤ ਅੱਛਾ ਸੀ, ਇਹਨਾਂ ਨੇ ਕਿਹਾ ਕਿ ਇਹ ਰੌਲ ਕਚੌਲਾ ਪਾ ਕੇ, ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ, ਜਿਹੜੀ ਕੇਂਦਰ 'ਚ ਰਾਜ ਕਰ ਰਹੀ ਹੈ, ਉਹ ਕਿਸਾਨ ਅੰਦੋਲਨ ਤੋਂ ਬਾਅਦ ਉਹਨਾਂ ਦਾ ਜਿਹੜਾ ਪੋਲੀਟੀਕਲ ਅਲਾਇੰਸ, ਜਿਹਨੂੰ ਹਿੰਦੂ ਸਿੱਖ ਏਕਤਾ ਕਹਿ ਕੇ ਕਹਿੰਦੇ ਸੀ, ਉਹਦਾ ਵੀ ਭੰਡ ਖੁੱਦ ਪੈ ਗਈ ਹੈ, ਵੀ ਇਹ ਸਭ ਝੂਠ ਬੋਲਦੇ ਸੀ ਹਿੰਦੂ ਸਿੱਖ ਏਕਤਾ ਜਿਹੜੀ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਅਸੀਂ ਹਿੰਦੂ ਸਿੱਖ ਏਕਤਾ ਵੀ ਕਹਿੰਦੇ ਹਾਂ ਤਾਂ ਪੰਜਾਬ ਨੂੰ ਅਲੱਗ ਕਰਦੇ, ਪੰਜਾਬ ਦੀ ਆਈਡੈਂਟੀ ਪੰਜਾਬੀ ਹੈ, ਇਹ ਕਿਸਾਨ ਅੰਦੋਲਨ ਨੇ ਦੱਸ ਦਿੱਤਾ। ਸੋ ਇਹਦੇ ਵਿੱਚ ਬੀਜੇਪੀ ਦੀ ਕੋਸ਼ਿਸ਼ ਜ਼ਰੂਰ ਵੀ ਅਸੀਂ ਇਸ ਵਿਸ਼ੇ ਤੇ ਐਸੀ ਪ੍ਰਸਕ੍ਰਿਤੀ ਬਲ ਕਰ ਲਾਂਗੇ, ਪਰ ਉਹਨਾਂ ਦੀ ਜਿਹੜੀ ਗਰਾਊਂਡ ਸਟੱਡੀ ਹੈ ਉਹ ਵੈਸੀ ਮੈਨੂੰ ਲੱਗਦਾ ਨਹੀਂ ਹੈ। ਤਾਂ ਕਰਨ ਤਿੰਨ ਖਿੱਤੇ ਨੇ ਪੰਜਾਬ ਦੇ, ਜਿੱਥੇ ਉਹ ਮਤਲਬ ਪੰਜਾਬ ਦੇ ਵਿੱਚ ਜਿਹੜਾ ਦੁਆਬਾ ਖੇਤਰ ਹੈ, ਇਹਦੇ ਵਿੱਚ ਕਿਉਂਕਿ ਬਹੁਤ ਸਾਰੇ ਵਿਦੇਸ਼ਾਂ 'ਚ ਵਸੇ ਜਿਹੜੇ ਰਿਜ਼ਰਵ ਕਮਿਊਨਿਟੀ ਦੇ ਪਰਿਵਾਰ ਉੱਧਰ ਗਏ ਆ, ਉਹ ਮਤਲਬ ਫਾਈਨੈਂਸ਼ਲੀ ਬਹੁਤ ਸਟਰੋਂਗ ਹੋ ਚੁੱਕੇ, ਜੱਟਾਂ ਦੇ ਮੁਕਾਬਲੇ ਦੇ ਉਹਨਾਂ ਨੇ ਜ਼ਮੀਨਾਂ ਲੈ ਲਈਆਂ, ਪੈਸਾ ਉਹਨਾਂ ਕੋਲ ਹੈ ਇੱਥੇ, ਕਿਉਂਕਿ ਜਦੋਂ ਬੰਦਾ ਸਮਰੱਥ ਹੁੰਦਾ ਉਦੋਂ ਹੀ ਪਾਵਰ ਪਰਚੇਸਿੰਗ ਵੱਲ ਜਾਂਦਾ ਜਾਂ ਪਾਵਰ ਗ੍ਰੈਬਿੰਗ ਵੱਲ ਜਾਂਦਾ। ਸੋ ਇੱਥੇ ਦੀ ਇਹ ਸਥਿਤੀ ਹੈ, ਪਰ ਜਦੋਂ ਅਸੀਂ ਮਾਲਕ ਵਿੱਚ ਜਾਂਦੇ ਹਾਂ ਤੇ ਉੱਥੇ ਜੱਟ ਦਾ ਤੇ ਦਲਿਤ ਦਾ, ਕਿਉਂਕਿ ਮਜ਼ਦੂਰ ਕਿਸਾਨ ਦਾ ਜ਼ਿਮੀਦਾਰ ਦਾ ਰਿਸ਼ਤਾ ਹੈ, ਉੱਥੇ ਉਹਨਾਂ ਦਾ ਸਮਾਜਿਕ ਜੋੜ ਬਹੁਤ ਹੈ, ਭਾਵੇਂ ਐਕਸਪਲੋਇਟੇਸ਼ਨ ਵੀ ਹੈਗੀ ਹੈ ਪਰ ਸਮਾਜਿਕ ਜੋੜ ਬਹੁਤ ਉਹਨਾਂ ਦਾ, ਉਹ ਚਾਚੇ ਭਤੀਜੇ ਵਾਲੇ ਰਿਸ਼ਤੇ ਰਿਸ਼ਤੇਦਾਰੀਆਂ, ਮਤਲਬ ਸਾਰਾ ਕੁਝ ਹੋਣ ਦੇ ਬਾਵਜੂਦ। ਤਾਂ ਮੈਨੂੰ ਇਹ ਲੱਗਦਾ ਕਿ ਬੀਜੇਪੀ ਦੇ ਉੱਤੇ ਤਾਂ ਦਲਿਤ ਕਦੀ ਵੀ ਟਰਸਟ ਨਹੀਂ ਕਰੋਗੇ, ਮੈਨੂੰ ਮੇਰੀ ਜਿਹੜੀ ਸੋਚ ਹੈ, ਕਿਉਂਕਿ ਐਸਾ ਹੈ, ਕਿਉਂਕਿ ਉਹਨਾਂ ਦੇ ਕੋਲ ਪੰਜਾਬ ਦੇ ਵਿੱਚ ਜਿਹੜਾ, ਮੈਨੂੰ ਤਾਂ ਲੱਗਦਾ ਕਿ ਉਹਨਾਂ ਦਾ ਜਿਹੜਾ ਪੰਜਾਬ 'ਚ ਇੱਕ ਸੈੱਟ ਵੋਟ ਬੈਂਕ ਸੀ, ਜਿਹੜਾ ਅਪਰ ਕਾਸਟ ਹਿੰਦੂ ਦੀ ਆਪਾਂ ਗੱਲ ਕਰਦੇ ਹਾਂ, ਉਹ ਵੀ ਇਹਦੇ ਨਾਲ ਸ਼ਾਇਦ ਉਹਨਾਂ ਤੋਂ ਹੋਣ ਅਲੱਗ ਹੋ ਜਾਏਗਾ। ਤਾਂ ਬੀਜੇਪੀ ਨੂੰ ਤੇ ਇਹਦਾ ਮੈਨੂੰ ਬਹੁਤਾ ਲੱਗਦਾ ਨਹੀਂ ਕਿ ਲਾਭ ਆਏਗਾ। ਹਾਂ, ਅਗਰ ਇੱਕ ਜੇ ਕਿਸਾਨਾਂ ਦੀ ਇੱਕ ਪਾਰਟੀ ਬਣ ਗਈ ਹੈ ਜਾਂ ਕਿਸਾਨ ਇੱਕ ਮੁੱਠ ਹੋ ਕੇ ਕਹਿੰਦੇ ਆ ਕਿ ਅਸੀਂ ਇਸ ਪਾਰਟੀ ਦੇ ਨਾਲ ਜਾਵਾਂਗੇ, ਕਿਹਦੇ ਨਾਲ ਜਾਂਦੇ ਨੇ ਉਹਨਾਂ ਦਾ ਫੈਸਲਾ ਆਪਣਾ, ਤਾਂ ਉੱਥੇ ਇਹ ਭਾਈਚਾਰਾ ਜਿਹੜਾ ਹੈਗਾ ਇਹ ਉੱਥੇ ਇਕੱਠਾ ਹੋ ਕੇ ਪੰਜਾਬ ਨੂੰ ਕਰ ਸਕਦਾ ਹੈ।
ਮੈਨੂੰ ਲੱਗਦਾ ਕਿ ਇਸ ਵੇਲੇ ਸਭ ਤੋਂ ਵੱਡੀ ਚਿੰਤਾ ਜਿਹੜੀ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਪੋਲੀਟੀਕਲ ਪਾਰਟੀਆਂ ਵੱਲ ਦੇਖਣ ਦੀ ਬਜਾਏ ਪੰਜਾਬ ਦੀ ਚਿੰਤਾ ਕਰਨੀ ਚਾਹੀਦੀ ਕਿ ਪੰਜਾਬ ਨੇ ਕਿੱਦਾਂ ਬਚਣਾ, ਪੰਜਾਬ ਦੀ ਅਪਲਿਫਟਮੈਂਟ ਕਿੱਦਾਂ ਹੋਣੀ ਹੈ। ਪੰਜਾਬ ਦੇ ਨਿਆਣੇ ਤਾਂ ਸਾਰੇ ਬਾਹਰ ਚਲੇ ਗਏ, ਪੰਜਾਬ ਦੀ ਤਾਂ ਡੈਮੋਗ੍ਰਾਫੀ ਬਦਲ ਰਹੀ ਹੈ। ਅਗਲੇ ਕੁਝ 10 ਸਾਲਾਂ 'ਚ ਤੇ ਅਸੀਂ ਰਹਿਣੇ ਜ਼ਮੀਨ, ਉਹਨਾਂ ਜਿਹੜੇ ਲੋਕ ਬਾਹਰੋਂ ਸੂਬਿਆਂ 'ਚੋਂ ਆ ਕੇ ਰਹਿ ਰਹੇ ਉਹਨਾਂ ਜ਼ਮੀਨਾਂ ਲੈ ਲਈਆਂ ਕਿ ਤੁਸੀਂ ਹਿਮਾਚਲ 'ਚ ਜ਼ਮੀਨ ਨਹੀਂ ਲੈ ਸਕਦੇ, ਪੰਜਾਬ 'ਚ ਲੈ ਸਕਦੇ ਜੇ। ਪੰਜਾਬ 'ਚ ਭੀੜਾਂ ਲੱਗੀਆਂ ਪਈਆਂ ਕਿਉਂਕਿ ਸਾਡੇ ਲੋਕ ਜਿਹੜੇ ਆ ਜਿਹੜੇ ਪੜ੍ਹੇ ਲਿਖੇ ਜਿਹੜੇ ਹਾਈ ਪ੍ਰੋਫੈਸ਼ਨਲ ਆ ਉਹ ਅਮਰੀਕਾ ਯੂਰਪ ਇਹਨਾਂ ਇਹਨਾਂ ਕੰਟਰੀਜ਼ 'ਚ ਚਲੇ ਗਏ ਆ, ਕੈਨੇਡਾ 'ਚ ਚਲੇ ਗਏ, ਅਤੇ ਜਿਹੜੇ ਲੇਬਰ ਕਲਾਸ ਨੇ ਉਹ ਜਿਹੜਾ ਮਿਡਲ ਈਸਟ 'ਚ ਬੈਠੇ ਨੇ। ਤਾਂ ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਹੈ ਹੁਣ ਇਹਦੇ ਵਿੱਚ ਜਦੋਂ ਅਸੀਂ ਰਿਜ਼ਰਵ ਕਮਿਊਨਿਟੀਜ਼ ਦੀ ਗੱਲ ਕਰਦੇ ਹਾਂ ਤਾਂ ਬੜੀ ਵੱਡੀ ਤਾਦਾਦ 'ਚ ਲੁਧਿਆਣੇ ਵਰਗੇ ਸ਼ਹਿਰ ਯੂਪੀ 'ਚੋਂ ਵੀ ਆ ਕੇ ਲੋਕ ਬੈਠੇ ਆ। ਤਾਂ ਸ਼ਾਇਦ ਇਹੀ ਸੋਚ ਬੀਜੇਪੀ ਦੀ ਕਿਤੇ ਨਾ ਕਿਤੇ ਆ ਕਿ ਸ਼ਾਇਦ ਅਸੀਂ 2-4% ਜਿਹੜਾ ਉੱਧਰ ਦਾ ਬੰਦਾ, ਕਿਉਂਕਿ ਉਹਨਾਂ ਦੇ ਵੋਟਸ ਵੀ ਇੱਥੇ ਬਣ ਚੁੱਕੇ ਆ, ਉਹ ਡੈਮੋਗ੍ਰਾਫੀ ਬਦਲ ਦਿੱਤੀ ਹੋਈ ਉਹਨਾਂ ਨੇ, ਉਹ ਪੰਜਾਬ ਨੂੰ ਚਿੰਤਾ ਕਰਨ ਦੀ ਲੋੜ ਆ ਕਿ ਇਹਦੀ ਡੈਮੋਗ੍ਰਾਫੀ ਕਿੱਦਾਂ ਬਚਾਈ ਜਾਵੇ, ਜਿਹੜੀ ਪੰਜਾਬ ਦੀ ਵਿਰਾਸਤ ਸੰਸਕ੍ਰਿਤੀ ਸਭਿਅਤਾ ਤਾਂ ਹੀ ਬਸ ਬਚਣੀ ਹੈ, ਕਿਉਂਕਿ ਜੇ ਡੈਮੋਗ੍ਰਾਫੀ ਬਣਾਇਆ ਗਿਆ ਤਾਂ ਮੈਨੂੰ ਲੱਗਦਾ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਨੇ ਬਹੁਤ ਵਾਰੀ ਜਿਹੜਾ ਸੈਕਿੰਡ ਇਨ ਕਮਾਂਡ ਹਮੇਸ਼ਾ ਹੀ ਉਹ ਦਿੱਤੇ, ਮੈਨੂੰ ਲੱਗਦਾ ਵੀ ਹਲੇ ਵੀ ਜਿਹੜਾ ਬੈਨੀਫਿਟ ਹੈ, ਕਿਉਂਕਿ ਤੁਸੀਂ ਕਹਿੰਦੇ ਭਾਈ ਸਾਹਿਬ ਨੇ ਸਕੂਲਾਂ ਦੀ ਗੱਲ ਕੀਤੀ, ਪਿਛਲੇ 2-3 ਸਾਲ ਇਸ ਸਰਕਾਰ ਦੇ ਸਮੇਂ 'ਚ ਪੰਜਾਬ ਦੇ ਬਹੁਤ ਸਕੂਲ ਸਮਾਰਟ ਸਕੂਲ ਬਣਾ ਦਿੱਤੇ ਗਏ ਆ। ਔਰ ਰੀਸੈਂਟ ਜਿਹੜੀ ਇੱਕ ਸਟੱਡੀ ਆਈ ਹੈ ਉਹਦੇ ਵਿੱਚ 8.4% ਜਿਹੜੀ ਹੈ ਉਹ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਆ ਕੇ ਉਹਦੀ ਆਮਦ ਬੱਚਿਆਂ ਦੀ ਵਧੀ, ਨਵੀਂ ਐਡਮਿਸ਼ਨਸ ਹੋਈਆਂ ਨੇ, ਮਤਲਬ ਉਹਨਾਂ ਦੀ ਕ੍ਰੈਡੀਬਿਲਿਟੀ ਜਿਹੜੀ ਹੈ ਅੰਗਰੇਜ਼ੀ ਭਾਸ਼ਾ ਨੂੰ ਜਿੱਦਾਂ ਉਹਨਾਂ ਨੇ ਪੰਜਾਬੀ ਦੇ ਨਾਲ ਜੋੜਿਆ ਕਿ ਗਲੋਬਲ ਬੱਚਿਆਂ ਨੂੰ ਜਾਣਾ। ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜਾ ਗੱਲ ਪੰਜਾਬ ਦੀ ਸੋਚਣੀ ਚਾਹੀਦੀ ਹੈ ਤਾਂ ਉਹ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਕਿਉਂਕਿ ਕਿਸਾਨ ਅੰਦੋਲਨ ਫੋਕਸ ਹੋਇਆ ਹੋਇਆ, ਇਹ ਕਿਸਾਨਾਂ ਦੀ ਵੱਡੀ ਜ਼ਿੰਮੇਵਾਰੀ ਹੈ। ਪੰਜਾਬ ਨੂੰ ਪੰਜਾਬੀਅਤ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਅੱਜ ਦੀ ਡੇਟ ਦੇ ਵਿੱਚ, ਕੋਈ ਤੁਹਾਡੇ ਕੋਲ ਸੁਝਾਵ ਇਸ ਚੀਜ਼ ਲਈ, ਕੋਈ ਤੁਹਾਡੇ ਖਿਆਲ 'ਚ ਗਾਈਡੈਂਸ ਕਿ ਕਿਸ ਤਰ੍ਹਾਂ ਇਹ ਚੀਜ਼ ਹੋ ਸਕਦੀ ਹੈ? ਦੇਖੋ, ਮੈਂ ਪਹਿਲਾਂ ਤਾਂ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਲੋਕਾਂ ਨੂੰ ਆਪਣੀ ਪੰਜਾਬੀ ਆਇਡੈਂਟੀ ਜਿਹੜੀ ਹੈ ਇਹਨੂੰ ਹੋਰ ਮਜ਼ਬੂਤ ਕਰਕੇ ਸੈਂਟਰ ਦੇ ਗਵਰਨਮੈਂਟ ਦੇ ਸਾਹਮਣੇ ਲਿਆਉਣਾ ਚਾਹੀਦਾ ਜਿਹੜੀ ਕਿਸਾਨ ਅੰਦੋਲਨ 'ਚ ਆਈ ਹੈ। ਓਕੇ, ਦੂਸਰੀ ਚੀਜ਼ ਇਹ ਹੈ ਕਿ ਦੇਖੋ ਜਿਹੜਾ ਇਹਨਾਂ ਨੇ ਗੱਲ ਕੀਤੀ ਕਿ ਹੁਣ ਅਮਿਤ ਸ਼ਾਹ ਆਏਗਾ ਔਰ ਉਹ ਇਸ ਕਿਸਮ ਦੇ ਨਾਲ ਸਾਰਾ ਪਲਾਨ ਕਰੇਗਾ, ਤਾਂ ਨੈਚੁਰਲੀ ਬਿਜ਼ਨਸ ਕਮਿਊਨਿਟੀ ਨੂੰ ਉਹ ਰਿਪ੍ਰਜੈਂਟ ਕਰਦਾ ਬੇਸਿਕਲੀ, ਤਾਂ ਕਿਸਾਨਾਂ ਦੇ ਨਾਲ ਉਹ ਟੱਕਰ ਲੈ ਕੇ ਖੂਹ ਵਾਲੀ ਗੱਲ ਨਹੀਂ ਬਣ ਸਕੀ ਜਿੱਥੇ ਜਿੱਥੇ ਅਮਿਤ ਸ਼ਾਹ ਜਾਂਦੇ ਰਹੇ ਪੰਜਾਬ 'ਚ ਨਹੀਂ ਬਣ ਸਕੀ। ਸੋ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕਦੀ ਹਿੰਦੂ ਸਿੱਖ ਕਹਿ ਗਏ, ਮਤਲਬ ਚਾਹੇ ਏਕਤਾ ਦੇ ਨਾਂ ਤੇ ਵੰਡਿਆ ਗਿਆ, ਕਦੀ ਬਾਦਲ ਸਾਹਿਬ ਨੇ ਬੇਅਦਬੀ ਹੋਈਆਂ ਤਾਂ ਕਹਿਤਾ ਹਿੰਦੂ ਸਿੱਖ ਏਕਤਾ ਨੂੰ ਖਤਰਾ ਹੈ। ਸੋ ਮੈਨੂੰ ਲੱਗਦਾ ਹੈ ਕਿ ਸਾਡੇ ਇੱਥੇ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਵੀ ਹੋਈਆਂ ਉਹ ਵੀ ਰਾਜਨੀਤੀ ਤੋਂ ਪ੍ਰੇਰਿਤ ਰਹੀਆਂ, ਹਾਲੇ ਇਸੇ ਕਰਕੇ ਉਹ ਜਿਹੜਾ ਆਉਂਦਾ ਉਹਦੇ 'ਤੇ ਕੋਈ ਗੱਲਬਾਤ ਨਹੀਂ ਕਰਦਾ, ਗੱਲ ਉੱਥੇ ਰਹਿ ਜਾਂਦੀ ਹੈ, ਬਸ ਐਵੇਂ ਜਾਂਚ ਚੱਲ ਰਹੀ ਹੈ ਜੀ, ਇਹਦੀ ਇਨਕੁਆਇਰੀ ਹੋ ਰਹੀ ਹੈ। ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਜਾਗਰਤ ਹੋਣਾ ਚਾਹੀਦਾ ਹੈ ਔਰ ਸਾਰੇ ਜਿਹੜੇ ਇੰਨੇ ਇਸ਼ੂਜ਼ ਹੈ ਪੰਜਾਬੀਆਂ ਨੂੰ ਇਹ ਕਹਿਣਾ ਚਾਹੀਦਾ ਕਿ ਪੰਜਾਬ ਨੂੰ ਨੌਕਰੀ ਕਿਹਨੇ ਦੇਣੀ ਹੈ, ਪੰਜਾਬ ਨੂੰ ਰੋਟੀ ਕਿਹਨੇ ਦੇਣੀ ਹੈ, ਪੰਜਾਬ 'ਚੋਂ ਨਸ਼ਾ ਕਿਹਨੇ ਖਤਮ ਕਰਨਾ, ਪੰਜਾਬ ਨੂੰ, ਕਿਉਂਕਿ ਇਹ ਵੀ ਸਰਕਾਰ ਜਦੋਂ ਦੇ ਜਿੰਨੇ ਵਾਅਦੇ ਕੀਤੇ ਕੁਛ ਨਹੀਂ ਕਰ ਸਕੀ। ਪੰਜਾਬ 'ਚ ਅੱਜ ਲੋਕ ਆਪਣੇ ਮਕਾਨ ਵੇਚ ਕੇ ਬੱਚਿਆਂ ਨੂੰ ਪੜ੍ਹਨ ਲਈ ਕੈਨੇਡਾ ਅਮਰੀਕਾ 'ਚ ਭੇਜਦੇ, ਸੋ ਉਹਨਾਂ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਕਿ ਅਸੀਂ ਪੰਜਾਬ ਨੂੰ ਕਿੱਦਾਂ ਬਚਾਉਣਾ। ਬਿਲਕੁਲ, ਉਸ ਪਾਰਟੀ ਨੂੰ ਦੇਣਾ ਚਾਹੀਦਾ। ਮੈਨੂੰ ਲੱਗਦਾ ਕਿ ਪੰਜਾਬ, ਵੈਸੇ ਫਿਲੋਸਫੀਕਲੀ ਮੈਂ ਵਾਰ ਵਾਰ ਕਹਿਣਾ ਚਾਹੂੰਗਾ ਕਿ ਪੰਜਾਬ ਇਸ ਝਾਂਸੇ 'ਚ ਆਉਣਾ ਨਹੀਂ ਹੈ, ਇਸ ਝਾਂਸੇ
गंभीर टॉपिक लैके पेश हो जरूर अपडेट्स देंदे रहेंगे। पंजाब इलेक्शन की चर्चा हुण शुरू हो गई है तो अगले साल तक खत्म नहीं होगी, तो इस तरह की खबरें तो इस तरह के मुद्दे लेंदे लैके आते रहेंगे। बट इस टॉपिक लैके साडे गेस्ट लई साडे लई कोई क्वेश्चन कॉमेंट्स कंसर्नस जी सानू लिख सकदे हो info@justbroadcasting.com ashmita@justbroadcasting.com। हुण मैनू दिओ इजाजत, सत श्री अकाल।